जिन मानस ते देवते किए करत न लागी वार जे सौ चंदा उगवह सूरज चढ़े हजार एते चानन होंदया गुर बिन कोर अंधार जुगो जुग अटल धन श्री गुरु ग्रंथ साहिब सच्चे पातशाह जी दी पावन निगी गोद अंदर गुरु रूप सूरज नूर राही इस मिली हुई शरीर रूप धरती दी मिट्टी विचों कर्मां दी बख्शीशता नूं हासिल करन वास्ते कि धरती ते ना सदा हनेरा रहिंदा है ते ना सदा चानना रहिंदा है। अज स्पेस साइंस ने सानू इन्ना इन्ना नेड़ियों विखा दिता है। तुहाडे च बहुत सारे होणगे जिहड़े कैनेडा रहिण वाले होणे ने उन्हां नूं पता है भी उधर रात है पर इधर दिन है। जिहड़े वर्ल्ड टाइम नाल जुड़े हुए ने उन्हां नूं पता है कितें सवेरा है कितें शाम है कितें दो वज रहे है कितें तीन वज रहे है। जिवें जिवें धरती रोटेट हो रही है उसे उसे तरह नाल वो चानने नूं प्रकाश नूं ग्रहण कर रही है ते दिन दा अंग बन रही है। इसे तरह जिवें जिवें मनुखता मनुखी शरीर अंदर होके गुरु दे शब्द दे प्रकाश नूं ग्रहण कर रही है दिन वर्गा चानना पा रही है जिथे जिथे उहदे तो दूर होके पदार्थी प्रभाव हेठां जा रही है मटेरियलिस्टिक हो रही है उसे उसे तरह अग्ञानता दे ठेडे खा रही है। इन्हां दोनों जीवनां दे कंपैरेटिवली जीवन किवें सही दिशा विच जीविया जाए इस लई गुरु बहुत जरूरी है। गुरु तो बगैर घोर अंधेर ही रहेगा। गुरु नानक साहिब सच्चे पातशाह जी राय भोई दी तलवंडी अंदर इस दुनिया सरजमी उपर आप नारायण कला तार जग मह परवरयो मानस रूप मानस अवतार तार दर्श दिखाए हैं शुरू होके अज गुरु नानक बन के साडे विच सुभायमान हन ये समझना अज दी मैं समझदा वास्तविकता होवेगी। इसे नूं सिद्धांत बना के कि ओ गुरु नानक जिन्हों 550 साल दे रहे हो ये गुरु नानक जेड़ा 550 साल ते आके गुरु ग्रंथ अते गुरु पंथ दा रूप सुभायमान हुंदा है। बैठे हाँ काफ़ी लंबे समय तो दर्शन कर रहा सां एक गल सच जाणो जिहो जी तुहाडी भावना होवे ना रब उहो जिहा नूर विखा दिंदा है। नौजवानों का एक दोस्ताना जथा आया 6 जाने सन उहदे च एक दे सिर ते दुमाला सी 15 मिंट जरूर बैठे ने उस तो बाद बेचारे चले गए। एक दे सिर दे उपर पटका सी एक दे सिर उपर जिन्हों असी पटियाला शाही या ए शाही कहने वो दस्तार सी ते एक दे कान दे विच जिहड़ा अजकल दा हालात है वह भी सी। मैनूं लगता सी वी इह पंजाब तुरिया आ रहा है ये पंजाब साडा पंजाब है। जे किसी के कन्न विच मुंदर है जे हजे किसी के सिर ते केस नहीं पर साडा पंजाब है इहनूं पहलां महसूस करिए। गुरु नानक साहब जिस वेले आए ने उस वेले उन्होंने धरती नूं अपना समझदिया होया मां प्यो का दर्जा देंदिया होया धरती की रीयल सेंस नूं जिन्हों अज असी साइंस जिहड़ा आ साडा एटमोसफेरिक एरिया है ना भाई साहब से सैकटरी साहबान के बारले पासे बाबा जी ने जिहड़े दरख्त लवाए ने कि एनवायरमेंट वारा वातावरण जिहड़ा है बहुत जरूरी है। और वातावरण तो बगैर वैसे भी साडी जिंदगी नहीं कोई वेला सी साडे घर का वातावरण मिलवरतन वाला हुंदा सी दादा भी उत्थे पोता भी उत्थे दाज की गल सी हर देव हो नाम मैं दाजो शरीर दियां लोड़ां दी गल सी पर अज की बन गया इसनू असी 550 याद विच क्यों कह रहे हैं। कुछ शब्दों की सांझ पा सकां अदब सहत फतेह बुलाओ आखो जी वाहिगुरु जी का खालसा वाहिगुरु जी की फतेह। सब तो पहली गल
ਸਰੀਰ ਵਿੱਚ ਅਸੀਂ ਹਾਂ, ਸਰੀਰ ਵਿੱਚ ਤੁਸੀਂ ਹੋ। ਇਹਨਾਂ ਸਰੀਰਾਂ ਨੂੰ ਕੋਈ ਕੁਆਲਿਟੀ ਮਿਲੀ, ਇਹ ਇਸ ਜਗ੍ਹਾ 'ਤੇ ਆ ਗਏ। ਇਹਨਾਂ ਸਰੀਰਾਂ ਨੂੰ ਕੁਆਲਿਟੀ ਮਿਲੀ, ਇਸ ਜਗ੍ਹਾ 'ਤੇ ਆ ਗਏ। ਤੁਹਾਡੇ ਬਗੈਰ ਅਸੀਂ ਨਹੀਂ, ਸਾਡੇ ਬਗੈਰ ਤੁਸੀਂ ਨਹੀਂ। ਅੱਗੇ ਬੋਲਣ ਵਾਲੇ ਦੇ ਸੁਣਨ ਵਾਲੇ ਨਾ ਹੋਣ ਅਤੇ ਬੋਲਣ ਵਾਲੇ ਨੂੰ ਰਾਜ਼ੀ ਨਹੀਂ ਆਉਂਦਾ। ਪਰ ਇਹ ਸਾਰਾ ਅਸੀਂ ਤੁਸੀਂ ਜੇ ਹਾਂ ਤਾਂ ਪ੍ਰਗਟ ਗੁਰਾਂ ਕੀ ਦੇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਰਕੇ ਹਾਂ, ਕਿਉਂਕਿ ਉਹ ਗੁਰੂ ਗ੍ਰੰਥ ਹਨ। ਗੁਰੂ ਗ੍ਰੰਥ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੋਂ ਬਾਣੀ ਸਫੁਰਤ ਹੋਈ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪੰਚਮ ਰੂਪ 'ਤੇ ਆ ਕੇ ਬਾਬਾ ਸਾਡੇ 'ਤੇ ਸੁਨੇਹਾ ਦਿੰਦਾ, ਕਹਿੰਦਾ ਹਾਉ ਆਪ ਹੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਅਗਲਾ ਸੁਨੇਹਾ ਦਿੰਦਿਆਂ ਬਾਪੂ ਆਉਂਦਾ, ਕਹਿੰਦਾ ਉਹ ਭਲਿਆ ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਟਾਈ, ਦਿਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਤਾਂ ਇਸ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਜੀ ਦੇ ਅੰਦਰ ਜੈਸਾ ਤੇਰਾ ਸਾਈਕੋਲੋਜੀਕਲੀ ਸਟੈਂਡਰਡ ਹੈ, ਜਿਸ ਤਰ੍ਹਾਂ ਦਾ ਤੂੰ ਸੋਚਣ ਦਾ ਆਪਣਾ ਦਾਇਰਾ ਰੱਖਦਾ, ਜਿਸ ਤਰ੍ਹਾਂ ਦਾ ਤੇਰਾ ਸੋਚਣ ਦਾ ਪੱਧਰ ਹੈ, ਤਾਂ ਇਹ ਗੁਰੂ ਤੇਰੇ ਲਈ ਉਸੇ ਤਰ੍ਹਾਂ ਦਾ ਹੈ। ਜੇ ਤੂੰ ਸਰੀਰ ਦੇ ਪੱਧਰ 'ਤੇ ਬੈਠਾ ਤਾਂ ਪ੍ਰਗਟ ਗੁਰਾਂ ਕੀ ਦੇਹ ਸਰੂਪ ਹਨ। ਜੇ ਤੂੰ ਆਪਣੀ ਸੋਚ ਦੇ ਪੱਧਰ 'ਤੇ ਬੈਠਾ ਹੈ, ਸੁਰਤ ਦੇ ਪੱਧਰ 'ਤੇ ਬੈਠਾ ਹੈ, ਤਾਂ ਸ਼ਬਦ ਗੁਰੂ ਹਨ। ਜੇ ਤੂੰ ਮਾਨਵਤਾ ਨੂੰ ਸਭ ਦੇ ਅੰਦਰ ਇੱਕੋ ਜਿਹਾ ਨੂਰ ਵੇਖਣ ਵਾਲਾ ਹੈ, ਤਾਂ ਇਹ ਜਾਗਤ ਜੋਤ ਬਣ ਕੇ ਬੈਠੇ ਹਨ। ਤੇਰੇ ਲਈ ਇਹ ਉਹ ਪਾਠ ਹਨ ਕਿ ਤੇਰੀ ਮੁੱਖ ਵਿੱਚੋਂ ਨਿਕਲਣ ਵਾਲਾ ਇੱਕ ਬੋਲ ਤੇਰੇ ਹਰ ਊੜੇ ਆੜੇ ਦਾ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਆਪਣੀ ਹਿੱਕ ਅੰਦਰ ਪੱਟੀ ਬਾਣੀ ਵਿੱਚ ਲੈ ਕੇ ਬੈਠਾ ਹੈ। ਹੁਣ ਵੇਖਣਾ ਇਹ ਹੈ ਸੱਜਣਾ, ਤੂੰ ਇੱਥੋਂ ਲੈ ਕੇ ਕੀ ਜਾਣਾ ਹੈ? ਇੱਥੋਂ ਜੇ ਲੈਣ ਆਏ ਹਾਂ, ਕੀ ਲੈਣ ਆਏ ਹਾਂ? ਇਹਦੇ ਲਈ ਸਭ ਤੋਂ ਪਹਿਲਾਂ ਜਿਹੜਾ ਬਾਪੂ ਨੇ ਸਾਡੇ ਲਈ ਬੋਲਾ ਦਿੱਤਾ ਸੀ, ਜਿੱਥੇ ਕਿਤੇ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਜੀ ਜਾਂਦੇ ਸਨ, ਸਤਿ ਕਰਤਾਰ। ਇਸ ਜੁੜਨ ਵਾਸਤੇ ਜਿਹੜਾ ਸਭ ਤੋਂ ਪਹਿਲਾਂ ਪੱਧਰ ਦਿੱਤਾ ਸੀ, ਭਾਈ ਸਾਹਿਬ ਗੁਰਦਾਸ ਜੀ ਨੇ ਆਖਿਆ ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਦਸਵੇਂ ਸਰੂਪ ਤੱਕ ਆਉਂਦਿਆਂ ਜਿੱਥੇ ਸਾਨੂੰ ਵਾਹਿਗੁਰੂ ਜੀ ਦਾ ਖਾਲਸਾ ਬਣਾਇਆ, ਪੰਥ ਖਾਲਸਾ ਸਜਾ ਕੇ ਵਾਹਿਗੁਰੂ ਸ਼ਬਦ ਨਾਲ ਲਾਇਆ, ਉੱਥੇ ਨਾਲ ਨਾਲ ਇਸ ਸੰਗਤ ਦੀ ਇਕੱਤਰਤਾ ਦਾ ਨਾਂ ਗੁਰਦੁਆਰਾ ਸਾਹਿਬ ਜਾਂ ਗੁਰੂ ਸ਼ਰਨ ਗੁਰਸੰਗਤ। ਇਹ ਸ਼ਬਦ ਸਾਡੇ ਲਈ ਇਸ ਲਈ ਦਿੱਤੇ ਕਿ ਅਸੀਂ ਅਵੇਅਰ ਹੋ ਸਕੀਏ, ਸਾਵਧਾਨ ਹੋ ਸਕੀਏ। ਪੰਜਾਬੀ ਨੂੰ ਕੁਆਲਿਟੀ ਦਿੱਤੀ ਕੁਝ ਕਰ ਮਰਨ ਦੇ ਚਾਅ ਨਾਲ ਸਰਬੱਤ ਦੇ ਭਲੇ ਦੀ, ਤਾਂ ਸਰਬੱਤ ਦੇ ਭਲੇ ਲਈ ਸਾਧਨ ਚਾਹੀਦੇ ਨੇ, ਜਿਵੇਂ ਜਿੰਨਾ ਆ ਸਾਰਾ ਸੰਸਥਾਨ ਜੋ ਕੁਝ ਵੀ ਇੱਥੇ ਇਨਵੈਸਟ ਹੋਇਆ, ਸਾਰਾ ਹੀ ਥਰੂ ਆਊਟ ਮਨੀ ਸੈਂਸ ਹੋਇਆ। ਇਹਨੂੰ ਕਹਿੰਦੇ ਨੇ ਵੈਲਥ। ਵੈਲਥ ਦਾ ਧਿਆਨ ਦਿੱਤਾ ਅੱਜ ਆਲੂ ਅਤੇ ਪੰਜਾਬੀ ਜਿੱਥੇ ਮਰਜ਼ੀ ਤੁਸੀਂ ਵੇਖ ਰਹੇ ਹੋ, ਪਰ ਹੈਲਥ ਦੇ ਧਿਆਨ ਵੱਲੋਂ ਅਸੀਂ ਆਪਣੇ ਆਪ ਨੂੰ ਮਿੱਟੀ ਮਿੱਟੀ ਕਰਦਿਆਂ ਕਰਦਿਆਂ ਮਿੱਟੀ ਦੇ ਮੁੱਲ ਨੂੰ ਭੁੱਲ ਗਏ ਹਾਂ। ਜਿਹੜਾ ਪੈਸਾ ਮੱਟੀ ਸੀ, ਉਸ ਮੱਟੀ ਦੇ ਜਿਹੜੇ ਗੁਣ ਸਨ ਹੈਲਥ ਵਾਲੇ, ਉਹ ਸਾਡੀ ਜ਼ਿੰਦਗੀ 'ਚੋਂ ਨਿਕਲ ਗਏ। ਹਸ਼ਰ ਇਹ ਹੋਇਆ, ਨਾ ਆਪਣੇ ਤਨ ਦਾ ਪਤਾ, ਨਾ ਆਪਣੀ ਧਰਤੀ ਮਾਂ ਦਾ ਪਤਾ। ਇਸ ਧਰਤੀ ਮਾਂ ਦੀ ਮੱਟੀ ਨਹੀਂ, ਇਹਦੀ ਫਰਟੀਲਿਟੀ ਗੁਣ ਹੈ। ਜ਼ਹਿਰਾਂ ਪਾ ਪਾ ਕੇ ਜ਼ਹਿਰੀਲੀ ਕਰ ਲਈ, ਸਾਡੇ ਸੁਭਾਅ ਕਿੰਨੇ ਕੁ ਪਿਆਰ ਵਾਲੇ ਅਤੇ ਕਿੰਨੇ ਕੁ ਮਿੱਠੇ ਹਨ, ਇਹ ਅਸੀਂ ਖੁਦ ਜਾਣਦੇ ਹਾਂ। ਇਸ ਮਾਂ ਮੱਟੀ ਨੂੰ ਜਿੰਨਾ ਸਨਮਾਨ ਨਾਲ ਜਾਣਾਂਗੇ ਕਿ ਇਹ 15ਵੀਂ 18ਵੀਂ ਬਾਬੇ ਨਾਨਕ ਸਾਹਿਬ ਸੱਚਾ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ 550ਵੇਂ ਤੱਕ ਪੀੜ੍ਹੀਆਂ ਤੱਕ ਸਾਡਾ ਸੰਭਾਲ ਕਰਦੀ ਆਈ ਹੈ, ਸੱਜਣਾ ਤੇਰੀਆਂ ਜ਼ਹਿਰਾਂ ਦੇ ਨਾਲ ਇਹਨੂੰ ਕਿੰਨਾ ਕੁ ਜਾ ਕੇ ਵਿਗਾੜ ਕੇ ਆਪਣੀਆਂ ਅਗਲੀਆਂ ਪੀੜ੍ਹੀਆਂ ਦੀ ਚੰਗਿਆਈ ਦੀ ਸੋਚਦਾ। ਜੋ ਕੁਝ ਤੂੰ ਕਮਾ ਰਿਹਾ ਆਪਣੀਆਂ ਪੀੜ੍ਹੀਆਂ ਲਈ ਕਮਾ ਰਿਹਾ। ਮਹਾਂਪੁਰਖ ਨੇ ਇਹ ਸਾਡੀ ਇਕੱਤਰਤਾ ਦੇ ਵਿੱਚੋਂ ਜਨ ਸਮੂਹ ਨੂੰ ਪ੍ਰਜੈਂਟ ਕਰਨ ਵਾਸਤੇ, ਸਤਿਗੁਰ ਸੇਵਾ ਹੈ ਸੇ ਮਹਾਂਪੁਰਖ ਸੰਸਾਰੇ। ਜਿਹੜੇ ਸਤਿਗੁਰੂ ਦੀ ਸੇਵਾ ਕਰਦੇ ਨੇ ਉਹ ਸੰਸਾਰ ਦੇ ਮਹਾਂਪੁਰਖ ਹਨ, ਤਾਂ ਸਤਿਗੁਰੂ ਨੂੰ ਸੇਵਣ ਵਾਲੇ ਸਾਰੇ ਹੀ ਹਾਂ। ਮਹਿਸੂਸ ਕਰੀਏ ਕਿ ਕਿਤੇ ਨਾ ਕਿਤੇ ਮਹਾਂਪੁਰਖ ਰੂਪ ਵਿੱਚ ਕੋਈ ਨਾ ਕੋਈ ਸਾਡੀ ਅੰਸ਼ ਹੈ। ਜਦੋਂ ਇੱਥੇ ਆ ਕੇ ਨਜ਼ਰ ਕਰੋਗੇ ਤਾਂ ਪੰਜਾਬ ਦਾ ਇੱਕ ਵਜੂਦ ਤੁਹਾਡੇ ਸਾਹਮਣੇ ਆਏਗਾ, ਜਿਸ ਲਈ ਕਿਹਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ। ਫਿਰ ਸਭ ਤੋਂ ਪਹਿਲੀ ਇਕਾਈ ਮੈਂ ਹਾਂ ਇਹ ਨਜ਼ਰ ਆਏਗਾ। ਫਿਰ ਇਹਦਾ ਦੂਜਾ ਮੇਰੇ ਨਾਲ ਅਟਰੈਕਟਿਵ ਸਿਸਟਮ, ਮੇਰਾ ਫੈਮਿਲੀ ਰਿਲੇਸ਼ਨ ਹੈ, ਇਹ ਨਜ਼ਰ ਆਏਗਾ। ਤੀਜਾ ਮੇਰਾ ਕਾਸਟ ਤੋਂ ਲੈ ਕੇ ਧੁਰ ਤੱਕ ਜਦੋਂ ਨਜ਼ਰ ਆਓਗੇ ਤਾਂ ਉਹਨਾਂ ਦਰਖਤਾਂ ਬਨਸਪਤੀ ਤੱਕ ਤੁਹਾਨੂੰ ਆਪਣਾ ਨੂਰ ਨਜ਼ਰ ਆਏਗਾ, ਜਿਹਦੇ ਲਈ ਬਾਬੇ ਨੇ ਕਿਹਾ ਸੀ, ਕਹਿੰਦਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਨਜ਼ਰ ਆਏਗਾ ਕਿ ਇੱਕ ਸਰੀਰ ਜਦੋਂ ਜਨਮ ਲੈਂਦਾ, ਨਾਨਕੇ ਦਾਦਕਿਆਂ ਰਾਹੀਂ ਸੰਸਾਰ ਦਾ ਸਾਰਾ ਰੂਪ ਸਿਰਜ ਕੇ ਇੱਕ ਪੀੜ੍ਹੀ ਵਧਾ ਦਿੰਦਾ।
ਪਿਓ ਦੇ ਘਰ ਪੁੱਤ ਜਵਾਨ ਹੋਇਆ, ਪੁੱਤ ਵਿਵਾਹਿਆ ਗਿਆ, ਪੁੱਤ ਦੇ ਘਰ ਅਗਲਾ ਬੱਚਾ ਆ ਗਿਆ ਤੇ ਉਹ ਪਿਓ ਬਣ ਗਿਆ ਤੇ ਉਹਦਾ ਪਿਓ ਦਾਦਾ ਬਣ ਗਿਆ ਤੇ ਪੀੜ੍ਹੀ ਤੁਰਨੀ ਸ਼ੁਰੂ ਹੋ ਗਈ। ਇੱਕ ਪਾਸੇ ਨੂੰ ਨਾਨਕਿਆਂ ਦੀ ਲੜੀ, ਦੂਜੇ ਪਾਸੇ ਨੂੰ ਦਾਦਕਿਆਂ ਦੀ ਲੜੀ। ਸੰਸਾਰ ਵੇਖੋਗੇ ਅਸੀਂ ਕਿਸੇ ਨਾ ਕਿਸੇ ਨਾਲ ਕਿਸੇ ਨਾ ਕਿਸੇ ਢੰਗ ਵਿੱਚ ਜੁੜੇ ਨਜ਼ਰ ਆਵਾਂਗੇ, ਕਿਉਂਕਿ ਜੁੜਨਾ ਹੀ ਸੰਸਾਰ ਹੈ। ਕਲੰਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਨੂੰ ਕਿਹਾ, ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਤਾਂ ਇਸ ਇੱਕ ਦੀ ਕਨਸੋ ਦੇਣ ਵਾਸਤੇ ਜਿੰਨੇ ਧਾਰਮਿਕ ਗ੍ਰੰਥ ਨੇ ਸਾਰਿਆਂ ਅੰਦਰ ਇਸੇ ਦੀ ਵਿਆਖਿਆ। ਆਈਡੋਲਜੀ ਆਪਣੀ ਆਪਣੀ ਹੋ ਸਕਦੀ ਹੈ, ਮੇਰਾ ਸਰੀਰ ਹੈ, ਮੇਰੇ ਆਪਣੇ ਸੁਭਾਅ ਹਨ, ਜੈਸਾ ਕੁਝ ਪੜ੍ਹਿਆ ਉਹ ਮੇਰੇ ਕੋਲ ਹੈ। ਜਿੰਨੀਆਂ ਗੁਰਮੁਖ ਰੂਹਾਂ ਬੈਠੀਆਂ ਨੇ, ਸਭ ਦੇ ਆਪਣੇ ਸਿਧਾਂਤ ਆਪਣੇ ਨੂਰ ਹਨ। ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਰਾੜਾ ਸਾਹਿਬ ਦੀ ਸਾਧਨਾ ਦੇ ਵਿੱਚੋਂ ਇਹ ਜਿਹੜੀਆਂ ਸੁਰਾਂ ਨੇ ਉਹਨਾਂ ਦੀ ਖੁਸ਼ਬੂ ਨਜ਼ਰ ਆਉਂਦੀ ਸੀ, ਕਿਉਂਕਿ ਜਿੱਥੋਂ ਕੁਝ ਸਿੱਖਿਆ ਹੁੰਦਾ ਉਹ ਚੀਜ਼ ਪ੍ਰੈਜ਼ੈਂਟ ਹੁੰਦੀ ਹੈ ਸੁਣਨ ਵਾਲੇ ਦੀ ਕੁਆਲਿਟੀ 'ਚ। ਜੇ ਉਹ ਕੁਝ ਹੈ ਤਾਂ ਉਹ ਉਸ ਨੂੰ ਨੇੜਿਓਂ ਹੋ ਕੇ ਵੇਖ ਲਏਗਾ, ਜੇ ਸੁਣਨ ਵਾਲੇ ਦੀ ਕੁਆਲਿਟੀ 'ਚ ਨਹੀਂ ਉਹਦੀ ਸਮਝ 'ਚ ਨਹੀਂ ਆਏਗਾ। ਪਰ ਇਹਦਾ ਮਤਲਬ ਇਹ ਨਹੀਂ ਕਿ ਐਸਾ ਨਹੀਂ, ਕੁਦਰਤ ਵਿੱਚ ਸਭ ਕੁਝ ਪੋਸੀਬਲ ਹੈ, ਔਰ ਇੰਪੋਸੀਬਲ ਸ਼ਬਦ ਆਪਣੇ ਆਪ ਵਿੱਚ ਪੋਸੀਬਲ ਹੈ। ਤਾਂ ਆਈ ਅਤੇ ਐਮ ਨੂੰ ਵੱਖਰੇ ਕਰ ਲਓ ਅਤੇ ਪੋਸੀਬਲ ਨੂੰ ਵੱਖਰਾ ਕਰ ਲਓ ਅਤੇ ਕਹਿੰਦੇ ਆਈ ਐਮ ਪੋਸੀਬਲ। ਇੰਪੋਸੀਬਿਲਟੀ ਇਹ ਗੱਲ ਕਹਿੰਦੀ ਹੈ, ਨਾ ਹੋਣਾ ਇਹ ਗੱਲ ਕਹਿੰਦੀ ਹੈ ਕਿ ਤੇਰੇ ਕੋਲ ਪੋਲਿਸੀ ਕੀ ਹੈ, ਤੈਨੂੰ ਆਪਣੇ ਅੰਦਰੋਂ ਆਪਣਾ ਵੇਖਣ ਦੀ ਅਕਲ ਕਿੰਨੀ ਆਈ ਹੈ। ਤੂੰ ਕਹਿਣਾ ਹੈ ਕਿ ਮੈਂ ਆਪਣੇ ਬੱਚਿਆਂ ਲਈ ਕਰਦਾ, ਤੇਰੇ ਪਿਓ ਨੇ ਤੇਰੇ ਲਈ ਕੀਤਾ, ਤੇਰੇ ਪੰਜਾਬ ਨੇ ਤੇਰੇ ਲਈ ਕੀਤਾ, ਤੂੰ ਪੰਜਾਬ ਲਈ ਕੀ ਕੀਤਾ। ਜਦੋਂ ਇੱਥੇ ਆ ਕੇ ਨਜ਼ਰ ਖੜੋਗੇ ਤਾਂ ਫਿਰ ਇਸ ਮੱਟੀ ਦੇ ਵਿੱਚੋਂ ਤੁਹਾਨੂੰ ਗੁਣ ਸਮਝ ਆਏਗਾ ਕਿ ਦੁਨੀਆ ਬਿਜ਼ਨਸ ਦਾ ਨਾਂ ਹੈ। ਇੱਕ ਬਿਜ਼ਨਸਮੈਨ ਲੀਜ਼ 'ਤੇ ਜਗ੍ਹਾ ਲੈ ਕੇ ਤੁਹਾਨੂੰ ਰੋਟੀ ਦੇ ਦਿੰਦਾ, ਪਰ ਕਮਾਲ ਦੀ ਗੱਲ, ਤੁਸੀਂ ਜ਼ਮੀਨਾਂ ਵਾਲੇ ਅੱਜ ਕਰਜ਼ਿਆਂ ਦੀ ਦਲਦਲ ਹੇਠਾਂ ਤਸੇ ਹੋਏ ਹੋ। ਕਾਰਨ ਕੀ ਹੈ? ਬਾਪੂ ਦੇ ਪਿਆਰ ਨੂੰ ਭੁੱਲ ਗਏ ਹੋ। ਤਾਂ ਬਾਪੂ ਨੇ ਸਭ ਤੋਂ ਪਹਿਲਾਂ ਸਲੋਗਨ ਜਿਹੜਾ ਦਿੱਤਾ ਜਪਜੀ ਸਾਹਿਬ ਦੇ ਅੰਦਰ, ਸਾਡੀ ਆਈਡੈਂਟੀ ਦਿੱਤੀ ਕਿ ਜੇ ਜ਼ਿੰਦਗੀ ਨੂੰ ਕੁਦਰਤ ਵਿੱਚੋਂ ਸਮਝਣਾ ਏ ਤਾਂ ਇਸ ਗੱਲ ਦਾ ਖਿਆਲ ਰੱਖੀ ਕਿ ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੁੰਦਾ। ਵਖਤ ਦੀ ਵਿਚਾਰ ਕਰਨੀ, ਅੱਜ ਦਾ ਪੰਜਾਬ, ਅੱਜ ਦਾ ਵਖਤ ਸਾਡੇ ਤੁਹਾਡੇ ਤੋਂ ਇੱਕ ਮੰਗ ਮੰਗਦਾ, ਜਿਸ ਪ੍ਰੇਮ ਦੇ ਲਈ ਇਹ 550 ਸਾਲਾਂ ਲਈ ਹਰ ਥਾਂ ਤੋਂ ਗੁਜ਼ਾਰਿਸ਼ ਦਿੱਤੀ ਜਾ ਰਹੀ ਹੈ। ਆਓ ਪਿਆਰ ਨਾਲ ਇੱਕ ਮਿੰਟ ਵਾਸਤੇ ਜਪੀਏ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਉੱਚੀ ਸੁਰ ਨਾਲ ਕਿਉਂ ਬੋਲਣ ਦੀ ਲੋੜ ਹੈ? ਤੁਸੀਂ ਇੱਕ ਚੀਜ਼ ਨੂੰ ਵੇਖਣਾ, ਵਾਤਾਵਰਣ ਦੇ ਅੰਦਰ ਜੈਸੇ ਜੈਸੇ ਤੁਹਾਡੇ ਬੋਲ ਘੁਲਦੇ ਜਾਂਦੇ ਨੇ, ਵੈਸਾ ਵੈਸਾ ਵਾਤਾਵਰਣ ਦਾ ਰੂਪ ਬਣਨਾ ਸ਼ੁਰੂ ਹੋ ਜਾਂਦਾ। ਤੁਸੀਂ ਬੜੇ ਹੀ ਚਿੰਤਾ 'ਚ ਡੁੱਬੇ ਹੋਏ ਹੋ, ਜਦੋਂ ਤੁਸੀਂ ਵਾਹਿਗੁਰੂ ਇੱਦਾਂ ਕਹਿ ਕੇ ਡਿੱਗਦੇ ਹੋ ਉਸ ਵੇਲੇ ਨੀਂਦ 'ਚ ਆ ਜਾਂਦੇ ਹੋ, ਕਿਉਂਕਿ ਤੁਸੀਂ ਆਪਣੇ ਬ੍ਰੇਨ ਨੂੰ ਆਪਣੀ ਬਾਡੀ ਦੇ ਨਾਲੋਂ ਇਸ ਤਰ੍ਹਾਂ ਨਾਲ ਪਾਸੇ ਕਰ ਦਿੱਤਾ ਕਿ ਸਰੀਰ ਤੁਹਾਡੇ ਬ੍ਰੇਨ ਦਾ ਸਾਥ ਦੇਣ ਦੇ ਹੁਣ ਯੋਗ ਨਹੀਂ ਰਿਹਾ। ਇਸੇ ਤਰ੍ਹਾਂ ਨਾਲ ਬ੍ਰੇਨ ਤੋਂ ਅਗਲੇ ਪਾਸੇ ਨੂੰ ਚੱਲਦੀ ਦੁਨੀਆ, ਪਰ ਹਜੇ ਤੱਕ ਸਾਨੂੰ ਤਾਂ ਆਪਣੇ ਦਿਮਾਗ ਅਤੇ ਮਨ ਵਿਚਲਾ ਫਰਕ ਨਹੀਂ ਪਤਾ ਲੱਗਿਆ, ਦਿਮਾਗ ਅਤੇ ਸਰੀਰ ਵਿਚਲਾ ਫਰਕ ਨਹੀਂ ਪਤਾ ਲੱਗਿਆ, ਗਾਂ ਦੀ ਦੁਨੀਆ ਕਿੱਥੋਂ ਸਮਝ ਆਏ? ਇਸੇ ਲਈ ਸਭ ਤੋਂ ਪਹਿਲੇ ਊੜਾ ਆੜਾ ਜਿਹੜਾ ਸਾਡੇ ਗੁਰੂ ਕਰਦਾ ਉਹ ਸੇਵਾ ਅਤੇ ਸਿਮਰਨ ਹੈ। ਸੇਵਾ ਦੇ ਵਿੱਚ ਸਭ ਤੋਂ ਪਹਿਲੀ ਸੇਵਾ ਆਪਣੇ ਘਰ ਦੀ ਹੈ, ਦੂਜੀ ਸੇਵਾ ਗੁਰੂ ਦੇ ਘਰ ਦੀ ਹੈ, ਔਰ ਘਰ ਦੀ ਸੇਵਾ ਤੋਂ ਪਹਿਲੇ ਗੁਰੂ ਕਰਦੀ ਹੈ। ਹੁਣ ਇਹ ਕਿਉਂ ਲੋੜ ਪੈ ਗਈ? ਕਿਸੇ ਵੇਲੇ ਇਹਦੀ ਲੋੜ ਨਹੀਂ ਸੀ, ਕਿਸੇ ਵੇਲੇ ਸਾਡਾ ਬਾਖਰੂ ਕਿਹਾ ਹੀ ਰੱਬ ਸਵਾ ਕਾਰਜ ਸਵਾਰ ਦਿੰਦੇ, ਅੱਜ ਕਹਿੰਦੇ ਉਹ ਇਹਨੂੰ ਤਾਂ ਵਾਹਿਗੁਰੂ ਕਹਿਣਾ ਨਹੀਂ ਆਉਂਦਾ, ਕਹਿੰਦੇ ਵਾਹ ਗੁਰੂ ਵਾਹ ਗੁਰੂ। ਤਾਂ ਇਹ ਸਾਡੀਆਂ ਲੋੜਾਂ ਹੋ ਸਕਦੀਆਂ ਨੇ, ਵਾਹਿਗੁਰੂ ਸ਼ਬਦ ਲਈ ਕੋਈ ਇਹਨਾਂ ਦੀ ਲੋੜ ਨਹੀਂ। ਸਾਧਕ ਪੁਰਖ ਤੇ ਰੱਬ ਦੀ ਬੰਦਗੀ ਵਿੱਚ ਜੁੜਿਆ ਹੋਇਆ, ਨੇਤਰ ਬੰਦ ਕਰਕੇ ਬੈਠਾ, ਉਹਦੇ ਵਿੱਚ ਵੀ ਉਹਨੂੰ ਵਾਹਿਗੁਰੂ ਨਜ਼ਰ ਆ ਰਿਹਾ।
ਕਿਉਂਕਿ ਉਹਨੂੰ ਆਪਣੇ ਅੰਦਰੋਂ ਸੰਤੁਸ਼ਟਤਾ ਆਈ ਹੋਈ ਹੈ। ਉਹਨੂੰ ਗਿਆਨ ਇੰਦਰਿਆਂ ਕਰਮ ਇੰਦਰਿਆਂ ਦੀ ਵਿਵਸਥਾ ਦਾ ਸਿਮਰਨ ਰਾਹੀਂ ਸੇਵਾ ਰਾਹੀਂ ਪਤਾ ਆਈ, ਪਰ ਸਾਡੇ ਕੋਲ ਕੁਆਲਿਟੀ ਨਹੀਂ ਹੈ। ਤਾਂ ਬੱਚਾ ਜਦੋਂ ਸਕੂਲ ਪੜ੍ਹਨ ਜਾਂਦਾ, ਇੱਕ ਗੋਡ ਗਿਫਟਡ ਬ੍ਰੇਨ ਹੁੰਦਾ, ਉਹਨੂੰ ਇੱਕ ਵਾਰ ਕਹਿਣ ਦੀ ਲੋੜ ਨਹੀਂ ਪਾਪਾ ਮੰਮੀ ਕੋਲੋਂ ਹੀ ABC ਤੋਂ ਲੈ ਕੇ ਅਲਫਾਬੈਟ ਤੋਂ ਅਗਾਂ ਵਾਵਲਸ ਵਗੈਰਾ ਕੌਨਸਟੈਂਟਸ ਵਗੈਰਾ ਸਿੱਖ ਕੇ ਆ ਜਾਂਦਾ। ਹੁਣ ਇੱਕ ਮੇਰੇ ਵਰਗੇ ਨੂੰ ਘਰੋਂ ਅਕਲ ਹੀ ਕੋਈ ਨਹੀਂ ਮਿਲੀ ਹੁੰਦੀ, ਅਤੇ ਉਹਨੂੰ ਵਿਚਾਰਾ ਟੀਚਰ ABC ਲਈ ਵੀ ਊੜਾ ਆੜਾ ਕਰਨ ਦੇ ਲਈ ਬੜੀ ਮਿਹਨਤ ਕਰਦਾ ਤਾਂ ਵੀ ਪੱਲੇ ਨਹੀਂ ਪੈਂਦਾ। ਹੁੰਦਾ ਕੀ ਹੈ ਕਿ ਇੱਕ ਟੀਚਰ ਕਲਾਸ ਵਿੱਚ ਹੈ, 35 ਉਹਦੇ ਕੋਲ ਸਟੂਡੈਂਟ ਨੇ, 35 ਮਿੰਟ ਪੀਰੀਅਡ ਦੇ ਨੇ। ਹੁਣ ਇੱਕ ਬੱਚੇ ਲਈ 1 ਮਿੰਟ ਆਇਆ, ਹੁਣ ਇਕੱਲੇ ਇਕੱਲੇ ਬੱਚੇ ਨੂੰ ਟੀਚਰ ਡੀਲ ਕਰੇਗਾ ਤਾਂ ਇੱਕ ਇੱਕ ਬੱਚੇ ਨੂੰ 1 ਮਿੰਟ ਦੇ ਪਾਏਗਾ? ਤਾਂ ਕਲੈਬਰੇਸ਼ਨ ਦੀ ਜਿਹੜੀ ਮਹਾਨਤਾ ਸੀ, ਜਿਹੜੀ ਇਹ ਸਤਸੰਗਤ ਦੀ ਮਹਾਨਤਾ, ਜਿਹਦੇ ਕਰਕੇ ਬਾਪੂ ਨੇ ਆਖਿਆ ਸਤਸੰਗਤ ਸਤਿਗੁਰ ਝਟ ਸਾਲ ਹੈ ਜਿਤ ਹਰ ਗੁਣ ਸਿੱਖਾ, ਇਹ ਪਾਠਸ਼ਾਲਾ ਹੈ, ਇਹ ਗੁਣ ਤਾਂ ਸਿੱਖਿਆ ਜਾਣਾ ਕਿ ਜੇ 35 ਦਿਮਾਗ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠੇ ਨੇ ਤਾਂ ਇੱਕ ਟੀਚਰ ਇੱਕ ਇੱਕ ਨੂੰ 35 ਮਿੰਟ ਦਿੰਦਿਆਂ 35 ਨੂੰ 35 ਨਾਲ ਗੁਣਾ ਕਰ ਲਓ, ਇੰਨੇ ਗੁਣਾ ਰਿਐਕਟਿਵ ਹੋ ਜਾਂਦਾ। ਇਸੇ ਲਈ ਕਿਹਾ ਜਾਂਦਾ ਸੀ, ਪੁਰਾਣੇ ਬਜ਼ੁਰਗ ਕਹਿੰਦੇ ਸਨ ਮੈਂ ਤੇ ਸੋਟੀ 11, ਅਰ ਉਹਦੇ ਅੰਦਰ ਇੱਕੋ ਇੱਕ ਇਨਸਾਨ ਕੋਲ ਗੁਣਵੱਤਾ ਹੈ, ਉਹ ਚਾਹੇ ਕੁਦਰਤ ਦੇ ਵਿੱਚੋਂ ਉਸ ਰੱਬ ਨੂੰ ਸਮਝ ਲਏ, ਚਾਹੇ ਕੁਦਰਤ ਦਾ ਸਤਿਆਨਾਸ਼ ਕਰਕੇ ਗਲੋਬਲ ਵਾਰਮਿੰਗ 'ਚ ਤਸ ਜਾਏ। ਅੱਜ ਜਿੰਨਾ ਕੁਝ ਅਸੀਂ ਵੇਖ ਰਹੇ ਹਾਂ ਇਹ ਸਾਡੀ ਟੈਕਨੀਕ ਦਾ ਹੀ ਸਾਡੇ ਗਲ ਦੇ ਵਿੱਚ ਪਿਆ ਹੋਇਆ ਰੱਸਾ ਹੈ। GM ਜਿਹਨੂੰ ਜਨੈਟਿਕ ਮੋਟੀਵੇਸ਼ਨ ਕਿਹਾ ਜਾਂਦਾ ਹੈ, ਉਹਦੇ ਰਾਹੀਂ ਹਾਈਬ੍ਰਿਡਡ ਹੁੰਦਿਆਂ ਹੁੰਦਿਆਂ ਅੱਜ ਸਾਡੀ ਕੁਆਲਿਟੀ ਕਿੱਥੋਂ ਤੱਕ ਡਿੱਗ ਗਈ ਹੈ ਕਿ ਜਿਹੜੇ ਸਾਡੇ ਦੇਸੀ ਗੁਣ ਸਨ, ਜਿਹੜੇ ਸਾਡੇ ਓਰਿਜਨਲ ਸੈਂਸਸ ਸਨ, ਅੱਜ ਕਿੱਥੋਂ ਤੱਕ ਅਸੀਂ ਗਵਾ ਬੈਠੇ ਹਾਂ। ਪੈਸੇ ਦੀ ਕੋਈ ਘਾਟ ਨਹੀਂ, ਇੱਥੇ ਵੇਖਦੇ ਹੋ 5 ਕਰੋੜ ਦੀ ਕੋਠੀ, ਕੈਨੇਡਾ 'ਚ ਵੇਖਦੇ ਹੋ 1 ਕਰੋੜ ਦੀ ਕੋਠੀ, ਅਤੇ ਜਦੋਂ ਵੇਖੋਗੇ ਵੀ ਹਾਂ ਵੀ ਤੇਰੀ ਇੱਥੇ 25 ਕਿੱਲੇ ਜ਼ਮੀਨ ਆ, ਕਹਿੰਦਾ ਵੀ ਠੇਕਾ ਕੀ ਰੇਟ ਵਧਿਆ। ਕਦੇ ਨਹੀਂ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜਾ ਕੰਮ ਕਰਨ ਵਾਲਾ ਉਹਦੇ ਲਈ ਦੁਨੀਆ ਕੀ ਹੈ। ਤਾਂ ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲੇ ਜਪਜੀ ਸਾਹਿਬ ਦੇ ਅੰਦਰ, ਰੋਜ਼ ਜਦੋਂ ਪੜ੍ਹੋਗੇ ਨਾ ਤਾਂ ਰੋਜ਼ ਨਾਮ ਚਾ ਨਜ਼ਰ ਆਏਗਾ ਕਿ ਜੋ ਕੁਝ ਵੀ ਕਰਨਾ ਸਭ ਤੋਂ ਪਹਿਲੇ ਮਹਿਸੂਸ ਕਰਕੇ ਫਿਰ ਸੁਣਨ 'ਤੇ ਗੱਲ ਆ ਜਾਂਦੀ ਹੈ। ਜਦੋਂ ਅਸੀਂ ਸੰਗਤ 'ਚ ਆਉਂਦੇ ਹਾਂ, ਗੁਰੂ ਸ਼ਬਦ ਦੀ ਮਹਾਨਤਾ ਨੂੰ ਸੁਣਦੇ ਹਾਂ, ਆਪਣੇ ਜੀਵਨ ਦੇ ਅੰਦਰ ਬੋਲੇ ਜਾਣ ਵਾਲੇ ਬੋਲਾਂ ਦੀ ਗੁਣਵੱਤਾ ਨੂੰ ਸੁਣਦੇ ਹਾਂ, ਤਾਂ ਸਾਨੂੰ ਸਮਝ ਆਉਂਦੀ ਹੈ ਜੀਵਨ ਕਰੈਕਟਰ ਦਾ ਨਾਂ ਹੈ, ਸਰੀਰ ਦਾ ਨਾਂ ਨਹੀਂ ਹੈ। ਅਰ ਕਰੈਕਟਰ ਹੀ ਬਲਵਾਨ ਸੀ। ਭਾਈ ਬਚਿੱਤਰ ਸਿੰਘ ਜੀ ਜੰਗ ਲੜਦੇ ਨੇ, ਕਰੈਕਟਰ ਹੀ ਪ੍ਰਧਾਨ ਸੀ ਕਿ ਬਾਪੂ ਭਾਈ ਬਾਲੇ ਤੋਂ ਵੀ ਸੇਵਾ ਲੈ ਰਿਹਾ ਅਤੇ ਭਾਈ ਮਰਦਾਨੇ ਤੋਂ ਵੀ ਸੇਵਾ ਲੈ ਰਿਹਾ। ਇੱਕ ਕਰੈਕਟਰ ਦੇ ਰਾਹੀਂ ਦੁਨੀਆ ਨੂੰ ਇਕੱਠੇ ਕਰਨ ਦਾ ਸਾਧਨ ਬਣਾਉਂਦਾ, ਭਾਈ ਮਰਦਾਨੇ ਨੂੰ ਜਦੀ ਭੁੱਖ ਲਾ ਦਿੰਦਾ ਤਾਂ ਕੋਈ ਨਾ ਕੋਈ ਖੇਡ ਰਚਾ ਲੈਂਦਾ, ਅਤੇ ਇਤਿਹਾਸ ਸਾਡੇ ਕੋਲ ਭਾਈ ਬਾਲੇ ਦੀ ਜਨਮ ਸਾਖੀ ਗਵਾਹੀ ਹੈ। ਦੂਜੇ ਪਾਸੇ ਭਾਈ ਬਾਲੇ ਨੂੰ ਇਹੋ ਜਿਹਾ ਨੂਰ ਬਣਾਉਂਦਾ ਹੈ ਕਿ ਦੁਨੀਆ ਨੂੰ ਪਾਠ ਸਿਖਾਉਂਦਾ ਹੈ ਕਿ ਤੇਰੇ ਜੀਵਨ ਅੰਦਰ ਜੈਸਾ ਤੂੰ ਕਰੈਕਟਰ ਬਣਾਉਣਾ ਚਾਹੁੰਦਾ ਬਣਾ ਸਕਦਾ ਹੈ, ਕਿਉਂਕਿ ਧਰਤੀ ਦੇ ਉੱਪਰ ਜੇ ਕੋਈ ਰੱਬ ਦਾ ਨੂਰ ਤੁਰਿਆ ਫਿਰਦਾ ਹੈ ਤਾਂ ਇਹ ਤੇਰਾ ਸਰੀਰ ਹੈ, ਕਿਉਂਕਿ ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ। ਤਾਂ ਸਰਦਾਰੀ ਹਮੇਸ਼ਾ, ਜ਼ਿੰਮੇਵਾਰੀ ਹਮੇਸ਼ਾ, ਮੋਨੀਟਰਿੰਗ ਹਮੇਸ਼ਾ ਯੋਗ ਏਬਲ ਬੰਦੇ ਨੂੰ ਵੇਖ ਕੇ, ਵਿਦਿਆਰਥੀ ਨੂੰ ਵੇਖ ਕੇ ਹੀ ਦਿੱਤੀ ਜਾਂਦੀ ਹੈ। ਤਾਂ ਇਸ ਗਲੋਬਲ 'ਤੇ ਜਿਹਦੇ 'ਤੇ ਅਸੀਂ ਜੀ ਰਹੇ ਹਾਂ, ਇਹਦੇ ਅੰਦਰ ਸਾਡੀ ਆਵੋ ਹਵਾ ਇਸ ਵਿੱਚ ਵੀ ਨਵੀਂ ਹੁੰਦੀ ਹੈ, ਜਿਹੜੀ ਧਰਤੀ ਦੇ ਵਿੱਚੋਂ ਜਿੰਨੀ ਬਨਸਪਤੀ ਫੈਲਦੀ ਹੈ ਸਾਰੀ ਨਵੀਂ ਨਾਲ ਫੈਲਦੀ ਹੈ। ਦੁਖਾਂਤ ਸਾਡਾ ਪਾਣੀ ਡੋਲ ਡੋਲ ਕੇ ਅਸੀਂ ਸਤਿਆਨਾਸ਼ ਮਾਰ ਕੇ ਰੱਖ ਦਿੱਤਾ। 5 ਦਰਿਆਵਾਂ ਦੀ ਧਰਤੀ ਨੂੰ ਅੱਜ ਕਿਸ ਤਰ੍ਹਾਂ ਦੇ ਨਾਲ ਅਸੀਂ ਜ਼ਲਜ਼ਲੇ 'ਚ ਫਸਾ ਲਿਆ, ਅਤੇ ਨਜ਼ਰ ਹੀ ਨਹੀਂ ਆਉਂਦਾ ਵੀ ਹੁਣ ਨਿਕਲਾਂਗੇ ਕਿਹੜੇ ਰਾਹ। ਇੱਕ ਗੱਲ, ਜਿਨ੍ਹਾਂ ਨੇ ਕਿਹਾ ਹੁੰਦਾ ਵੀ ਗੁਲਸ਼ਰੇ ਅਡਾਏ ਹੋਣ ਅਤੇ ਜਦੋਂ ਮੁਸੀਬਤ ਪੈ ਜਾਵੇ ਫਿਰ ਉਹਨੂੰ ਪੁੱਛ ਕੇ ਵੇਖੇ ਵੀ ਹਾਲਾਤ ਕੀ ਹੁੰਦੇ ਨੇ। ਤੁਸੀਂ ਡੈਜ਼ਰਟਸ ਦੇ ਏਰੀਏ ਵਿੱਚ ਕਿਧਰੇ ਜਾਣ ਦਾ ਮੌਕਾ ਮਿਲੇ, ਦੁਬਈ 'ਚ ਕਿਤੇ ਜਾਣ ਦਾ ਮੌਕਾ ਮਿਲੇ, ਵੇਖੋਗੇ ਕਿ ਉਹ ਪਾਣੀ ਦੇ ਨਾਲ ਨਵੀਂ ਰਾਹੀਂ ਕਿਵੇਂ ਖੇਤੀ ਹਾਸਲ ਕਰ ਲੈਂਦੇ ਨੇ, ਅਤੇ ਸਾਡੇ ਤੋਂ ਇੱਥੇ ਆਪਣੇ ਪਾਣੀ ਨਾਲ ਸੰਭਾਲਣ ਦੀ ਜਗ੍ਹਾ 'ਤੇ ਪੰਜਾਬ ਨੂੰ ਕੈਂਸਰ ਦੀ ਧਰਤੀ ਕਹਿਣ ਤੱਕ ਦੁਨੀਆ ਉਂਗਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਜੇ ਇਸ ਤੋਂ ਮੁੜਨਾ ਚਾਹੁੰਦੇ ਹਾਂ, ਕਿਉਂਕਿ 3 ਸਟੇਜਸ ਦੇ ਵਿੱਚ ਸਾਡਾ ਸਰੀਰ ਮੈਟਰ ਕਰਦਾ ਹੈ, ਪਹਿਲਾ ਸੋਲਿਡ, ਸੈਕਿੰਡ ਲਿਕੁਇਡ, ਥਰਡ ਜਿਹਨੂੰ ਅਸੀਂ ਐਵੈਪੋਰੇਸ਼ਨ ਕਹਿੰਦੇ ਹਾਂ, ਗੈਸ਼ੀਅਸ ਸਟੇਟ ਕਹਿੰਦੇ ਹਾਂ। ਤਾਂ ਪਾਣੀ ਜਿਹੜਾ ਇਹ 3 ਸਟੇਜਾਂ ਦੇ ਵਿੱਚ ਸਾਡੇ ਸਰੀਰ ਅੰਦਰ ਚੱਲਦਾ, ਜਿੰਨੀ ਮਿਕਸਡ ਏਅਰ ਹੈ ਇਹਦੇ ਅੰਦਰ ਅਗਰ ਸਾਡੇ ਸਰੀਰ ਦੇ ਅਕੋਰਡਿੰਗ ਨਮੀ ਰਹੇ ਤਾਂ ਸਾਨੂੰ ਅਨੁਕੂਲਤਾ ਮਹਿਸੂਸ ਹੁੰਦੀ ਹੈ, ਅਗਰ ਟੈਂਪਰੇਚਰ ਵੱਧ ਜਾਏ ਹਿਊਮਿਡਿਟੀ ਹੋ ਜਾਂਦੀ ਹੈ, ਟੈਂਪਰੇਚਰ ਘੱਟ ਜਾਏ ਫਰੀਜ਼ਿੰਗ ਵੱਲ ਨੂੰ ਚਲੇ ਜਾਂਦਾ,
ਤਾਂ ਇੱਕੋ ਇੱਕ ਪਾਣੀ ਹੈ ਜਿਹਨੂੰ ਕਿਹਾ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਤਾਂ ਕੁਦਰਤ ਦੇ ਵਿੱਚੋਂ ਮਹਾਂਪੁਰਖ ਇਹਨਾਂ ਚੀਜ਼ਾਂ ਨੂੰ ਆਪਣੇ ਅੰਦਰ ਮਹਿਸੂਸ ਕਰਦੇ ਨੇ, ਔਰ ਅਸੀਂ ਮਹਾਂਪੁਰਖ ਕਈ ਵਾਰ ਡਰੈਸ ਤੱਕ ਸੀਮਿਤ ਕਰ ਦਿੰਦੇ ਹਾਂ। ਜਿੰਨੇ ਲੋਕ ਜਿੰਨੇ ਤੁਸੀਂ ਆਪਣੇ ਪੰਜਾਬ ਲਈ, ਆਪਣੀ ਜਵਾਨੀ ਲਈ, ਆਪਣੇ ਭਵਿੱਖ ਲਈ ਕੁਰਬਾਨੀ ਦੀ ਭਾਵਨਾ ਨਾਲ, ਤਿਆਗ ਦੀ ਭਾਵਨਾ ਨਾਲ ਚੱਲਦੇ ਹੋ, ਤੁਸੀਂ ਸੰਤ ਹੋ। ਜਿੰਨਾ ਲਾਲਚ ਦੇ, ਖੁਦਗਰਜ਼ੀ ਦੇ ਹੇਠਾਂ ਆ ਕੇ ਕੋਠੀਆਂ ਬਣਾਉਣ ਜਾਂ ਹੋਰ ਦੌੜਾਂ ਵੱਲ ਚੱਲਦੇ ਹੋ, ਉਹ ਮੈਂ ਨਹੀਂ ਕਹਿਣਾ ਚਾਹਾਂਗਾ, ਉਹ ਮੇਰਾ ਪੰਜਾਬ ਬੋਲਦਾ। ਇੱਕ ਗੱਲ, ਜੇ ਅੱਜ ਪੰਜਾਬ ਆਪਣੇ ਬਾਪੂ ਦੇ ਸਹਾਰੇ 'ਤੇ ਬੈਠਾ ਤਾਂ ਸਾਰੇ ਸੰਸਾਰ 'ਤੇ ਪੰਜਾਬ ਦੀ ਜੈ ਜੈਕਾਰ ਹੈ, ਕਿਉਂਕਿ ਜਿੱਥੇ ਜਾ ਕੇ ਵੀ ਉਹ ਡੋਨੇਸ਼ਨ ਕਰਦਾ, ਜਿੱਥੇ ਜਾ ਕੇ ਵੀ ਉਹ ਫਲੱਡ ਏਰੀਏਜ਼ ਜਾਂ ਜਿਸ ਤਰ੍ਹਾਂ ਦੇ ਕੋਈ ਮੁਸੀਬਤਾਂ ਆਉਂਦੀਆਂ ਨੇ, ਡਿਜ਼ਾਸਟਰਸ ਆਉਂਦੇ ਨੇ, ਉੱਥੇ ਜਾ ਕੇ ਜੇ ਕੋਈ ਦਾਨ ਕਰਦਾ, ਜੇ ਕੋਈ ਵੰਡ ਛਕਦਾ, ਤਾਂ ਬਾਪੂ ਦੇ ਸੁਨੇਹੇ ਵਾਲਾ ਕਰਦਾ। ਨਿੱਕਾ ਜਿੰਨਾ ਕੰਮ ਕਰਦਿਆਂ ਹੋਇਆਂ ਸੰਸਾਰ 'ਤੇ ਸਾਡੀ ਇੱਡੀ ਵੱਡੀ ਐਕਸਪਲੋਰਿੰਗ ਹੈ, ਅਮੈਜ਼ਨ ਕਰੋ ਕਿ ਜੇ ਅਸੀਂ ਸਾਰੇ ਆਪਣੇ ਪੰਜਾਬ ਲਈ ਇਸ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦਈਏ, ਪੰਜਾਬ ਕਿਸ ਤਰ੍ਹਾਂ ਦਾ ਹੋਏਗਾ 550 ਸਾਲ ਹੋਏਗਾ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਨਾ ਉਹ ਕਿਤੇ ਗਿਆ, ਨਾ ਉਹ ਕਿਤੋਂ ਆਇਆ ਸੀ। ਕਿਹਾ ਜਾਂਦਾ, ਪਵਨ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਕੀ ਕਹੋਗੇ ਕਿ ਡੇਰਾ ਸਾਹਿਬ ਕਰਤਾਰਪੁਰ ਸਾਹਿਬ ਬਾਬੇ ਨਾਨਕ ਨੇ ਤੇ ਇਸ ਨੂਰ ਨੂੰ ਵਿਖਾਇਆ ਕਿ ਉਹ ਸਰੀਰ ਦੇ ਫੁੱਲਾਂ ਦੇ ਰੂਪ ਰਾਹੀਂ ਚਾਦਰ ਦੇ ਦੋ ਹਿੱਸੇ ਬਣਵਾ ਕੇ ਦੁਨੀਆਂ ਨੂੰ ਆਪਣਾ ਪਿਆਰ ਵੰਡਦਿਆਂ, ਖੁਸ਼ਬੋਈਆਂ ਵੰਡਦਿਆਂ ਖੁਸ਼ਬੋ ਦਾ ਰੂਪ ਹੋ ਗਿਆ। ਜੈਸੇ ਜਲ ਮਹਿ ਕਮਲ ਨਰਾਲਮ, ਮੁਰਗਾਈ ਨੈਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਿਖਾਣੇ। ਤਾਂ ਜਿੰਨੀਆਂ ਥਿਊਰੀਜ਼ ਦੁਨੀਆਂ ਦੇ ਉੱਪਰ ਇਲਸਟ੍ਰੇਟ ਹੁੰਦੀਆਂ ਨੇ, ਜਿਹੜਾ ਸਾਇੰਟਿਸਟ ਕਰਨ ਵਾਲਾ ਉਹਦੇ ਨਾਂ 'ਤੇ ਉਹਦੇ ਨਾਂ ਨੂੰ ਜਾਣਿਆ ਜਾਂਦਾ, ਤਾਂ ਥਿਊਰੀ ਨੂੰ ਕਦੇ ਵੀ ਥਿਊਰੀ ਪ੍ਰੈਪਰੇਟ ਕਰਨ ਵਾਲੇ ਤੋਂ ਵੱਖਰਾ ਨਹੀਂ ਜੇ ਵੇਖਿਆ ਜਾਂਦਾ। ਤਾਂ ਸ਼ਬਦ ਗੁਰੂ ਦਾ ਸਿਧਾਂਤ ਦੇਣ ਵਾਲੇ ਗੁਰੂ ਨਾਨਕ ਸਾਹਿਬ ਜੀ ਨੂੰ ਤੁਸੀਂ ਵੱਖਰਾ ਕਿੱਦਾਂ ਕਰੋਗੇ ਕਿ ਉਹ ਰਾਏ ਭੋਜ ਦੀ ਤਲਵੰਡੀ 'ਚ ਇੰਨੇ ਸਾਲ ਨੂੰ ਆਏ, ਇੰਨੇ ਨੂੰ ਚਲੇ ਗਏ? ਇਹ ਸਿਰਫ ਸਾਡੀ ਕੁਆਲਿਟੀ ਲਈ ਹੈ, ਕਿਉਂਕਿ ਸਾਡਾ ਸਟੈਂਡਰਡ ਓਨਾ ਕੁ ਹੈ, ਅਸੀਂ ਹਜੇ ਉੱਥੇ ਕੋ ਖੜ੍ਹੇ ਹਾਂ। ਔਰ ਇਸ ਗੱਲ ਨੂੰ ਵੇਖਣ ਲਈ, ਕਿਉਂਕਿ ਮਹਾਂਪੁਰਖ ਦੱਸ ਰਹੇ ਸਨ ਕਿ 25 ਸਾਲ ਤੋਂ ਲਗਭਗ ਇਲਾਕੇ ਦੇ ਵਿੱਚ ਸਮਾਗਮ ਸਿਰਜੇ ਜਾਂਦੇ ਨੇ, ਇਹ ਸਾਡਾ ਸਮਾਗਮ ਜਿਹੜਾ ਹੈ ਉਸੇ ਦਾ ਇੱਕ ਲੜੀ ਦਾ ਅੰਗ ਹੈ। ਤਾਂ ਮੈਂ ਸਮਝਣਾ ਕਿ ਜੇ 25 ਨੂੰ ਤੁਸੀਂ ਜੋੜੋਗੇ, 2 ਤੇ 5 25 ਹੁੰਦਾ, ਤਾਂ ਅਲਫਾਬੈਟਿਕ ਜਿਹੜੀ ਹੈ ਉਹ ਲੈਂਗੁਇਸਟਿਕ ਸੈਂਸ ਹੁੰਦੀ ਹੈ। ਇਸੇ ਤਰ੍ਹਾਂ ਨਾਲ ਜਿੰਨੀ ਜਿਹੜੀ ਮੈਥੇਮੈਟੀਕਲੀ ਵਰਡੇਸ਼ਨ ਹੈ, ਮੈਥੇਮੈਟੀਕਲੀ ਜਿਹੜਾ ਪ੍ਰੋਸੈਸ ਹੈ, ਇਹਨੂੰ ਡੈਸਟੀਕਲੀ ਸੈਂਸ ਕਿਹਾ ਜਾਂਦਾ। ਤਾਂ ਡੈਜ਼ਰਟਸ 9 ਹੁੰਦੇ ਨੇ, 1 ਤੋਂ 9 ਤੱਕ, 9 ਤੋਂ ਬਾਅਦ 0 ਆ ਜਾਂਦੀ ਹੈ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਫਸਟ ਵਨਸ ਕਿਹਾ ਜਾਂਦਾ, ਫਿਰ ਹੰਡਰਡਸ, ਸੋ ਔਨ ਹੈ। ਤਾਂ 1 ਤੋਂ ਲੈ ਕੇ 9 ਤੱਕ ਅੱਖਰਾਂ ਦਾ ਸਾਰਾ ਹੀ ਦਾਰੋ ਮਦਾਰ ਹੈ, ਪਰ 0 ਜਿਹੜੀ ਆ ਨਾ ਉਹ 1 ਤੋਂ 9 ਤੇ ਜਾਣ ਤੋਂ ਵਾਪਸ ਤੇ ਮਿਲਦੀ ਹੈ, ਕਿਉਂਕਿ 0 ਤੇ ਆ ਕੇ ਹੋਲ ਨੰਬਰ ਹੋ ਜਾਂਦੇ ਨੇ। ਤਾਂ 2 ਤੇ 5 ਜਦੋਂ ਤੁਸੀਂ ਫਿਰ ਜੋੜੋਗੇ, 5 ਤੇ 2 7 ਹੋ ਜਾਂਦੇ ਨੇ। ਤਾਂ ਜਿਹੜਾ ਸੱਤ ਵਚਨ ਦਾ ਅਧਿਕਾਰੀ ਹੋ ਜਾਏ, ਉਹਨੂੰ ਆਪਣੇ ਅੰਦਰ ਗੁਰੂ ਸਮਝਣ ਦੀ ਭਾਵਨਾ ਬਣ ਜਾਂਦੀ ਹੈ। ਬੱਚਾ ਏ ਕਲਾਸ ਪੜ੍ਹਨ ਗਿਆ, ਉਹਨੂੰ ਕਿਹਾ ਕਿ ਊੜਾ ਇਸ ਤਰ੍ਹਾਂ ਲਿਖਿਆ ਜਾਂਦਾ, ਉਹ ਕੋਈ ਹੁੰਦਾ ਹੀ ਨਹੀਂ, ਕੀ ਕਰੋਗੇ, ਵਿਸ਼ਵਾਸ ਹੀ ਨਹੀਂ ਰੱਖੋਗੇ, ਕੀ ਹੋਏਗਾ? ਤਾਂ ਫਸਟ ਵਿਸ਼ਵਾਸ ਜਿਹੜਾ ਏ ਉਹ ਨਿਰੰਕਾਰ ਦਾ ਵਿਸ਼ਵਾਸ ਰਹੇ। ਗੁਰੂ ਸਾਹਿਬਾਨ ਜੀ ਨੇ ਉਸ ਅਕਾਲ ਪੁਰਖ ਦੇ ਹਰ ਸਿਧਾਂਤ ਨੂੰ, ਚਾਹੇ ਉਹ ਸਾਡੇ ਜੀਵਨ ਦਾ ਸਮਾਜਿਕ ਅੰਗ ਸੀ, ਚਾਹੇ ਉਹ ਸਾਡਾ ਬਿਜ਼ਨਸਿਕਲੀ ਅੰਗ ਸੀ, ਚਾਹੇ ਉਹ ਸਾਡੀ ਲਿਵਿੰਗ ਸੈਂਸ ਸੀ ਜਿਹਨੂੰ ਅਸੀਂ ਬੀਇੰਗ ਸੈਂਸ ਕਹਿੰਦੇ ਹਾਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਦਰ ਰੱਖੀ ਹੈ। ਔਰ ਖੇਤੀ ਨੂੰ ਸਭ ਤੋਂ ਸੁਪਰੀਮ ਹੋ ਗਿਆ, ਔਰ ਉਹਦੇ ਲਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਸ਼ਬਦ ਉਚਾਰਨ ਕਰਦੇ ਨੇ ਜਿਹਦੇ ਵਿੱਚ ਸਾਡੇ ਪੂਰੇ ਸਮਾਜ ਨੂੰ ਗੰਢ ਦਿੰਦੇ ਨੇ। ਔਰ ਗੁਰੂ ਸਾਹਿਬ ਜੀ ਦਾ ਸੋਰਠ ਰਾਗ ਅੰਦਰ ਉਹ ਸ਼ਬਦ ਹੈ, ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ਼, ਭਾਉ ਕਰਮ ਕਰ ਜੰਮਸੀ ਸੇ ਕਰ ਭਾਗਟ ਦੇਖ, ਬਾਬਾ ਮਾਇਆ ਸਾਥ ਨਾ ਹੋਏ ਇਨ ਮਾਇਆ ਜਗ ਮੋਹਿਆ, ਬਿਰਲਾ ਬੂਝੈ ਕੋਏ ਹਾਣ ਹੱਟ ਕਰ ਆਰ ਜਾ ਸੱਚ ਨਾਮ ਕਰ ਵੱਥ। ਉਹ ਤੋਂ ਅਗਲਾ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਉਸ ਤੋਂ ਅਗਲਾ ਚਰਨ ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਚਾਕਰੀ ਕਹਿੰਦੇ ਨੇ ਇੰਪਲਾਇਮੈਂਟ ਨੂੰ, ਔਰ ਜਿਹੜਾ ਸੁਣ ਸਾਸਤ ਸੌਦਾਗਰੀ ਕਹਿੰਦੇ ਨੇ ਟਰਾਂਸਪੋਰਟੇਸ਼ਨ ਨੂੰ, ਔਰ ਹਾਣ ਹੱਟ ਕਰ ਆਰਜਾ ਕਹਿੰਦੇ ਨੇ ਬਿਜ਼ਨਸ ਨੂੰ।
ਤੇ ਮਨਹਾਲੀ ਕਿਰਸਾਨੀ ਕਰਨੀ ਨੂੰ ਕਹਿੰਦੇ ਨੇ ਐਗਰੀਕਲਚਰਿਸਟਿੰਗ। ਤਾਂ ਖੇਤੀਬਾੜੀ ਸਭ ਤੋਂ ਪਹਿਲਾ ਅੰਗ ਸੀ। ਤਾਂ ਬੇਇਤਿਹਾਸ਼ ਜਦੋਂ ਬੋਹਲ ਲੱਗ ਜਾਂਦੇ ਸਨ ਇੱਕ ਥਾਂ ਤੋਂ ਦੂਜੇ ਥਾਂ 'ਤੇ, ਦੂਜੇ ਥਾਂ ਤੋਂ ਦੂਜੇ ਥਾਂ, ਸਾਡੇ ਸਵਾਦਾਂ ਦੀ ਜ਼ਰੂਰਤਾਂ ਨੇ, ਸਾਡੇ ਅਨਾਜ ਦੇ ਜਿਹੜਾ ਖਾਣ ਪੀਣ ਦੀ ਸੈਂਸ ਹੈ ਇਹਨੂੰ ਪੈਦਾ ਕੀਤਾ, ਤਾਂ ਟਰਾਂਸਪੋਰਟਿੰਗ ਦੇ ਲਈ ਸਭ ਤੋਂ ਪਹਿਲੇ ਇੱਕ ਜਗ੍ਹਾ ਬੋਹਲ ਇਕੱਠੇ ਹੁੰਦੇ। ਪੁਰਾਣੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਹੋਏਗਾ, ਉਹਨਾਂ ਨੇ ਆਪਣੇ ਬਜ਼ੁਰਗਾਂ ਕੋਲੋਂ ਸੁਣਿਆ ਹੋਏਗਾ ਕਿ ਹਲਦੀ ਕਿਸੇ ਹੋਰ ਜਗ੍ਹਾ ਤੋਂ ਆਉਂਦੀ ਸੀ, ਮਿਰਚ ਮਸਾਲੇ ਕਿਸੇ ਹੋਰ ਥਾਂ ਤੋਂ ਆਉਂਦੇ ਸਨ, ਅਨਾਜ ਇੱਧਰੋਂ ਉੱਧਰ ਨੂੰ ਜਾਂਦਾ ਸੀ, ਚਾਹ ਪੱਤੀ ਕਿਸੇ ਹੋਰ ਥਾਂ ਤੋਂ ਆਉਂਦੀ ਸੀ। ਤਾਂ ਕੁਦਰਤ ਨੇ ਇਸ ਧਰਤੀ ਜਿਸ ਉੱਪਰ ਅਸੀਂ ਜੀ ਰਹੇ ਹਾਂ, ਪਹਿਲੇ ਤਾਂ ਬੜਾ ਇੱਕ ਅਜੂਬਾ ਜਿਹਾ ਲੱਗਦਾ ਸੀ, ਪਰ ਅੱਜ ਕਿਉਂਕਿ ਕੰਪਿਊਟਰ ਦੀ ਦੁਨੀਆ ਆ ਗਈ ਹੈ, ਸਾਨੂੰ ਲੱਗਦਾ ਕਿ ਹਾਂ ਵਾਕਿਆ ਧਰਤੀ ਜਿਹੜੀ ਹੈ ਆਪਣੇ ਐਕਸਸ ਦੁਆਲੇ ਔਰਬਿਟ ਦੇ ਵਿੱਚ ਘੁੰਮਦੀ ਹੈ। ਤਾਂ ਸਾਨੂੰ ਆਪਣੇ ਜੀਵਨ ਦੀ ਸਮਝ ਆਉਂਦੀ ਹੈ ਕਿ ਸਾਡੀ ਜ਼ਿੰਦਗੀ ਵੀ ਆਪਣੇ ਇੰਡੀਵਿਜੁਅਲ ਅਤੇ ਆਪਣੇ ਕਲਾਈਮੇਟ ਦੇ ਦੁਆਲੇ ਘੁੰਮਦੀ ਹੈ, ਜਿਹਨੂੰ ਸਾਡੇ ਬੁੱਢੇ ਆਉਂਦੇ ਸਨ ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ, ਕਿ ਆਪਣੇ ਘਰ ਵਿੱਚ ਅਸੀਂ ਕੀ ਹਾਂ ਅਸੀਂ ਜਾਣਦੇ ਹਾਂ, ਪਰ ਸੰਸਾਰ ਵਿੱਚ ਅਸੀਂ ਕੀ ਹਾਂ ਸੰਸਾਰ ਜਾਣਦਾ। ਆਪਣੇ ਘਰ ਵਿੱਚ ਚੰਗੇ ਹਾਂ ਤਾਂ ਇਸ ਚੰਗਿਆਈ ਨੂੰ ਸੰਸਾਰ ਦੇ ਘਰ ਵਿੱਚ ਵੰਡਦੇ ਹਾਂ ਤਾਂ ਸੰਸਾਰ ਅੰਦਰ ਜਾਣੇ ਜਾਣ ਲੱਗ ਜਾਂਦੇ ਹਾਂ, ਚਾਹੇ ਉਹ ਕਿਸੇ ਥਾਂ ਦੀ ਸੇਵਾ ਹੋਏ। ਜਿਵੇਂ ਭਾਈ ਸਾਹਿਬ ਜੀ ਨੇ ਸੰਬੋਧਨ ਕਰਦਿਆਂ ਹੋਇਆਂ ਜਿਤਨੇ ਵੀ ਡਿਗਨਤੀ ਜਿੰਨੇ ਵੀ ਜਿਹੜੀਆਂ ਸ਼ਖਸੀਅਤਾਂ ਆਈਆਂ ਨੇ ਉਹਨਾਂ ਦੀ ਪਵਿੱਤਰਤਾ ਉਹਨਾਂ ਸਥਾਨਾਂ ਦੇ ਨਾਲ, ਕਿਉਂਕਿ ਸਥਾਨ ਦੀ ਪਵਿੱਤਰਤਾ ਉਸ ਤਪ ਬਰਕਤ ਨਾਲ, ਉਸ ਤਪ ਬਰਕਤ ਦੇ ਯੋਗਤਾ ਸਰੀਰਾਂ ਦੇ ਸਿਧਾਂਤ ਨਾਲ, ਪਰ ਸਰੀਰ ਕਰਕੇ ਸੁਰਤ ਹੈ, ਸੁਰਤ ਕਰਕੇ ਸਰੀਰ ਦਾ ਸਾਧਨ ਹੈ। ਜੇ ਸਰੀਰ ਨੂੰ ਸੰਭਾਲਾਂਗੇ ਤਾਂ ਸੁਰਤ ਸੰਭਾਲੀ ਜਾਏਗੀ, ਕਿਉਂਕਿ ਸਕੂਲ ਵਿੱਚ ਜਾਣ ਵਾਲੇ ਬੱਚੇ ਨੂੰ ਜੇ ਤੁਸੀਂ ਇੰਨਾ ਤਿਆਰ ਕਰਕੇ ਤੋਰਦੇ ਹੋ, ਬੇਟਾ ਅੱਜ ਦਾ ਦਿਨ ਤੈਨੂੰ ਮੁੜ ਕੇ ਨਹੀਂ ਮਿਲਣਾ। ਘਰੇ ਆਉਂਦੇ ਬੱਚੇ ਨੂੰ ਫਿਰ ਪੁੱਛਦੇ ਹੋ, ਬੇਟਾ ਹੋਮਵਰਕ ਕਿੰਨਾ ਮਿਲਿਆ? ਅੱਜ ਤਾਂ ਡਾਇਰੀਜ਼ ਵੀ ਲੱਗੀਆਂ ਹੁੰਦੀਆਂ ਨੇ, ਫਿਰ ਵੀ ਹਾਲਾਤ ਸਾਡੇ ਅਸੀਂ ਜਾਣਦੇ ਹਾਂ, ਕਿਉਂਕਿ ਸਾਡਾ ਇੰਟਰਸਟ ਟੁੱਟ ਗਿਆ। ਅਸੀਂ ਬੱਚੇ ਨੂੰ ਟੁੱਟੇ ਸਾਈਕਲ ਤੋਂ ਸਕੂਟਰ, ਸਕੂਟਰ ਤੋਂ ਮੋਟਰਸਾਈਕਲ, ਕਾਰ ਚੱਲਦੇ ਜਹਾਜ਼ ਤੱਕ ਵਿਖਾਉਂਦੇ ਹਾਂ, ਇੱਥੋਂ ਤੱਕ ਕਿ ਬਾਪ ਇੱਥੇ ਬੈਠਾ ਹੁੰਦਾ, ਕੁੜੀ ਕਿਤੇ ਹੋਰ ਹੁੰਦੀ ਹੈ, ਮੁੰਡਾ ਕਿਤੇ ਹੋਰ ਹੁੰਦਾ, ਸਾਰਾ ਘਰ ਕਿਵੇਂ ਖਿਲਰਿਆ ਪਿਆ ਹੁੰਦਾ, ਇਹ ਸਾਡੇ ਤੱਥ ਹਨ। ਕਾਰਨ ਕੀ ਹੈ ਕਿ ਅਸੀਂ ਸੋਚਦੇ ਹਾਂ ਸ਼ਾਇਦ ਪੈਸੇ ਵਿੱਚ ਸੁੱਖ ਹੈ। ਜੇ ਪੈਸੇ 'ਚ ਸੁੱਖ ਹੁੰਦਾ ਤਾਂ ਰੀਅਲ ਸਟੇਟ ਵਿੱਚੋਂ ਲੱਖਾਂ ਕਰੋੜਾਂ ਅਰਬਾਂ ਕਮਾਉਣ ਵਾਲੇ ਮੁੜ ਕੇ ਫਿਰ ਜ਼ਲਜ਼ਲੇ 'ਚ ਨਾ ਫਸਦੇ। ਜਿੱਡਾ ਵੱਡਾ ਕਿਸੇ ਦਾ ਕਾਰੋਬਾਰ ਓਡਾ ਵੱਡਾ ਹੀ ਵਿਜੇ ਮਾਲੀਆ ਵਰਗੇ ਫਸੇ ਹੋਏ ਨੇ, ਅਤੇ ਕੀ ਫਿਰ ਪੈਸੇ 'ਚ ਸੁੱਖ ਸੀ? ਤਾਂ ਜਦੋਂ ਸੁੱਖ ਹੋਏਗਾ ਤੁਹਾਡੀ ਟੈਕਨੀਕ 'ਚ ਹੋਏਗਾ ਕਿ ਤੁਸੀਂ ਪੈਸੇ ਨੂੰ ਵਰਤਦੇ ਕਿੱਦਾਂ ਹੋ। ਇੱਕ ਤੋਂ ਲੈ ਕੇ 10 ਤੱਕ ਵਨਸ ਵਿੱਚ ਵਰਤਦੇ ਹੋ, 9 ਸਭ ਤੋਂ ਸੁਪਰਮੇਟ ਹੈ। ਜੇ ਇਹਨੂੰ ਦਾਕੇ ਵਿੱਚ ਵਰਤਦੇ ਹੋ, ਡੈਕਟਸ ਵਿੱਚ ਵਰਤਦੇ ਹੋ, ਤਾਂ 19 ਸਭ ਤੋਂ ਵੱਡਾ ਹੈ, 11 ਸਭ ਤੋਂ ਛੋਟਾ, 2 ਅੱਖਰਾਂ ਦੇ ਵਿੱਚ 99 ਸਭ ਤੋਂ ਵੱਡਾ ਹੈ, 10 ਸਭ ਤੋਂ ਛੋਟਾ ਹੈ, ਤਾਂ ਵੇਖੋਗੇ 9 ਅੱਖਰ ਸਭ ਤੋਂ ਅੱਗੇ ਰਹੇਗਾ, ਰੱਬ ਦਾ ਨਾਂ ਸਭ ਤੋਂ ਅੱਗੇ ਰਹੇਗਾ। ਜਿੰਨਾ ਚਿਰ ਤੱਕ ਸਾਡੇ ਅੰਦਰ ਰੱਬ ਦੀ ਸੱਤਾ ਹੈ, ਰੱਬ ਦਾ ਨਾਂ ਹੈ, ਜਿੰਨੇ ਜਦੋਂ ਸਵਾਸ ਨਿਕਲ ਜਾਣ ਕਹਿੰਦੇ ਹੋ ਗਿਆ ਪੂਰਾ। ਜੇ 24 ਸਾਲ ਨਿਕਲ ਗਏ ਨੇ ਤਾਂ 25 ਅਤੇ ਹੁਣ 25 ਤੋਂ ਅਗਲੇ 26 ਹੋਏ ਨੇ, ਇਹਨੂੰ ਚੱਕ ਕੇ ਪਾਸੇ ਕਰ ਦੇਣਾ। ਤਾਂ ਦੁਨੀਆਂ ਦੇ ਉੱਪਰ ਜੇ ਕਿਸੇ ਦੀ ਹੈਸੀਅਤ ਹੈ, ਜੇ ਕਿਸੇ ਦੀ ਵਿਵਸਥਾ ਹੈ, ਤਾਂ ਉਹ ਸਰੀਰ ਦੇ ਗੁਣਾਂ ਕਰਕੇ ਹੈ। ਇਸੇ ਲਈ ਗੁਰੂ ਸਾਹਿਬ ਜੀ ਨੂੰ ਜਦੋਂ ਸਿੱਧਾਂ ਨੇ ਕਿਹਾ ਕੌਣ ਗੁਰੂ ਕਿਸ ਕਾ ਤੂੰ ਚੇਲਾ, ਬਾਪੂ ਨੇ ਆਖਿਆ ਸੀ ਸ਼ਬਦ ਗੁਰੂ ਬੋਲਿਆ ਜਾ ਰਿਹਾ। ਸੁਰਤ ਧੁਨ ਚੇਲਾ, ਸੁਣਨ ਵਾਲੀ ਕੋਈ ਸੁਰਤ ਕੁਆਲਿਟੀ ਹੈ, ਤਾਂ ਸੁਰਤ ਨੂੰ ਪੈਦਾ ਕਰਨ ਵਾਲਾ ਪੰਜਾਂ ਤੱਤਾਂ ਤੋਂ ਸਰੀਰ ਬਣਿਆ। ਜੇ ਇਸ ਪੰਜਾਂ ਤੱਤਾਂ ਦੀ ਬਨਸਪਤੀ ਵਿੱਚ ਅਸੀਂ ਯੋਗ ਖੁਰਾਕ ਪੈਦਾ ਕਰਨੀ ਸ਼ੁਰੂ ਕਰ ਲਵਾਂਗੇ, ਇਸ ਪੰਜਾਂ ਤੱਤਾਂ ਦੀ ਮਿੱਟੀ ਵਿੱਚ ਵੀ ਯੋਗਤਾ ਅਬਿਲਟੀ ਆ ਜਾਏਗੀ। ਸਭ ਤੋਂ ਪਹਿਲੇ ਕਰਨੀ ਪੈਂਦੀ ਹੈ, ਬੱਚਾ ਚੈਲੰਜ ਨੂੰ ਕਬੂਲਦਾ ਕਿ ਮੈਂ ਕੁਝ ਕਰਨਾ ਹੈ। ਜੇ ਤੁਸੀਂ ਇੱਥੇ ਜੁੜੇ ਹੋਏ ਹੋ, ਕਬੂਲੋ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਆ ਕੁਝ ਕਰਨਾ, ਤਾਂ ਤੁਹਾਡੇ ਅੰਦਰ ਅਡਾਪਟੇਬਿਲਟੀ ਆਏਗੀ, ਗ੍ਰਹਿਣ ਕਰਨ ਦੀ ਸਮਰੱਥਾ ਆਏਗੀ। ਉਸ ਸਮਰੱਥਾ ਲਈ ਕੀ ਹੋਏਗਾ ਕਿ ਤੁਹਾਡੇ ਅੰਦਰ ਮਿਹਨਤ ਕਰਨ ਦਾ ਚਾਅ ਜਾਗੇਗਾ। ਮੇਰੇ ਕੋਲ ਇੱਕ ਵਿਦਿਆਰਥੀ ਪੜ੍ਹਨ ਆਇਆ, ਉਹਨੂੰ ਨਾ ਸੁਣਿਆ ਸ਼ਬਦ ਸਿਖਾਉਣ ਦੀ ਨੌਬਤ ਆਈ, ਊੜੇ ਆੜੇ ਤੋਂ ਸਾਰਾ ਕੁਝ ਉਸਨੂੰ ਸਿਖਾਇਆ ਗਿਆ। ਮੈਂ ਬੜੀਆਂ ਟੱਕਰਾਂ ਮਾਰ ਕੇ ਹੰਮ ਗਿਆ, ਅਖੀਰ ਮੈਂ ਉਹਨੂੰ ਕੁੱਟਿਆ। ਜਦੋਂ ਕੁੱਟਿਆ ਤਾਂ ਮੈਨੂੰ ਕਦੇ ਨਹੀਂ ਸਮਝ ਆਉਂਦੀ ਯਾਰ ਮੈਂ ਕੀ ਕਰਾਂ। ਖੈਰ ਮੈਨੂੰ ਵੀ ਮਹਿਸੂਸ ਹੋਇਆ ਵੀ ਮੇਰਾ ਕੁੱਟਣਾ ਗਲਤ ਹੈ। ਖੈਰ ਮੈਂ ਬੈਠ ਕੇ ਫਿਰ ਸੋਚਣ ਲੱਗਿਆ ਵੀ ਯਾਰ ਕਿਵੇਂ ਸਿਖਾਈਏ। ਕਰਦਿਆਂ ਕਰਦਿਆਂ ਮੇਰੇ ਦਿਮਾਗ 'ਚ ਟੈਕਨੀਕ ਆਈ, ਪਹਿਲੇ ਉਹਨੂੰ ਆੜੇ ਦੁਲਾਵਾਂ ਐ ਕਿ ਮੁਹਾਰਨੀ 'ਚ ਇਸ ਤਰ੍ਹਾਂ ਹੁੰਦਾ, ਉਹਨੇ ਇਸ਼ਹਾਰੀ ਇੱਦਾਂ, ਸੋ ਇੱਦਾਂ ਕਰਕੇ, ਫਿਰ ਪਿਛਲੇ 2 ਜੋੜੇ, ਫਿਰ ਤੀਜਾ, ਅਤੇ ਜਦੋਂ ਰਾਤ ਨੂੰ ਮੈਂ ਆਪਣੇ ਦਿਮਾਗ 'ਚ ਟੈਕਨੀਕ ਲੜਾ ਰਿਹਾ, ਔਰ ਅਗਲੇ ਦਿਨ ਜਦੋਂ ਮੈਂ ਉਹਨੂੰ ਸਿਖਾਇਆ ਤਾਂ ਬੜਾ ਵਧੀਆ ਸਿੱਖ ਗਿਆ। ਇਹ ਹੈ ਤੁਹਾਡਾ ਤਜ਼ਰਬਾ।
ਇਹ ਹੈ ਤੁਹਾਡਾ ਪੰਜਾਬ ਜਿਹੜਾ ਤੁਹਾਡੇ ਤੋਂ ਮੰਗਦਾ ਕਿ ਜੇ ਤੁਸੀਂ ਇਹਨੂੰ ਟ੍ਰੀਟ ਕਰਨਾ ਚਾਹੁੰਦੇ ਹੋ ਕਿਸ ਤਰ੍ਹਾਂ ਨਾਲ ਕਰਨਾ ਚਾਹੁੰਦੇ ਹੋ। ਅੱਜ IPS ਜਿੰਨੀਆਂ ਗਸਟਸ ਡਿਗਰੀਜ਼ ਨੇ ਤੁਹਾਡੇ ਰੂਰਲ ਏਰੀਏ 'ਚ ਸੁਪਨੇ ਨਾਲ ਬੰਦਾ ਨਹੀਂ ਨਿਕਲਦਾ। ਕਿਸੇ ਵੇਲੇ ਤੁਹਾਡੇ ਖੇਤਾਂ 'ਚ ਤੁਰੇ ਫਿਰਦੇ ਬਣ ਜਾਂਦੇ ਸਨ ਮਿਲਖਾ ਸਿੰਘ ਵਰਗੇ, ਅੱਜ ਤੁਹਾਡੇ ਗਰਾਊਂਡ ਬਣਾਇਆ ਹੋਇਆ ਤੋਂ ਬਾਅਦ ਵੀ ਨਹੀਂ ਲੱਭਦੇ। ਕਾਰਨ ਕੀ ਹੈ ਕਿ ਅਸੀਂ ਆਪਣੇ ਪੰਜਾਬੀਆਂ ਦੀ ਗੁਣਵੱਤਾ ਨੂੰ ਭੁੱਲ ਗਏ ਹਾਂ, ਅਸੀਂ ਆਪਣੇ ਭਾਵਾਂ ਵਾਲੀ ਕੁਆਲਿਟੀ ਨੂੰ ਭੁੱਲ ਗਏ ਹਾਂ, ਕੇਵਲ ਬੋਲ ਹੀ ਸਾਡੇ ਕੋਲ ਰਹਿ ਗਏ ਨੇ। ਮੈਂ ਸਮਝਦਾ ਜੇ ਇਸ ਬੋਲਾਂ ਨਾਲ ਉਹ ਸਾਹਮਣੇ ਦਰਖਤ ਲਾਏ ਨੇ ਤਾਂ ਜੇ ਇੰਨੇ ਚਿਰ ਨਾਲ ਚਾਹੇ ਕੱਲ੍ਹ ਲਾਏ ਨੇ ਚਾਹੇ ਪਰਸੋਂ ਲਾਏ ਨੇ ਇੰਨੇ ਸੋਹਣੇ ਲੱਗਦੇ ਨੇ, ਇਮੈਜ਼ਨ ਕਰੋ ਕਿ ਜੇ ਇਹ 100 ਸਾਲ 'ਤੇ ਆ ਕੇ ਖੜ੍ਹੇ ਹੋਣ ਫਿਰ ਕਿਹੋ ਜਿਹੇ ਹੋਣਗੇ, ਕਿੰਨੇ ਫਲ ਦੇ ਚੁੱਕੇ ਹੋਣਗੇ। ਤਾਂ ਇਹ ਇੱਕ ਤੁਹਾਡੇ ਅੰਦਰ ਮਹਿਸੂਸ ਕਰਨ ਲਈ ਜਿਹਨੂੰ ਗੁਰੂ ਸਾਹਿਬ ਜੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਲੋਗਨ 'ਚ ਕਹਿੰਦੇ ਨੇ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਧਰਤੀ ਮਾਂ ਵੱਡੀ ਹੈ। ਇਹਨੂੰ ਇਹ ਨਾ ਸਮਝੋ ਕਿ ਰੀਅਲ ਸਟੇਟ ਡਾਊਨ ਹੋ ਗਈ, ਹੁਣ ਤਾਂ 15 ਲੱਖ ਨੂੰ ਕਿੱਲਾ ਹੋ ਗਿਆ, ਇਹ ਪਹਿਲਾਂ ਬਹੁਤ ਵੱਡੀ ਸੀ 60 ਲੱਖ ਨੂੰ ਕਿੱਲਾ ਸੀ, ਹੁਣ ਜੇ ਕੱਲ੍ਹ ਨੂੰ ਕਾਂਗਰਸ ਆ ਗਈ ਤਾਂ ਬੜੇ ਰੇਟ ਵੱਧ ਜਾਣਗੇ। ਇਹਨਾਂ ਰੇਟਾਂ ਨੇ ਤੇਰਾ ਸੱਤਿਆਨਾਸ਼ ਕੀਤਾ, ਇਹਨਾਂ ਰੇਟਾਂ ਨੇ ਤੈਨੂੰ ਇਹੋ ਜਿਹੇ ਹਾਲਾਤ 'ਚ ਲਿਆ ਕੇ ਖੜਾ ਕਰ ਦਿੱਤਾ। ਇਮੈਜ਼ਨ ਕਰ ਜੇ ਸਾਹ ਡਿਸਟਰਬ ਹੋ ਜਾਣ, ਵੈਂਟੀਲੇਸ਼ਨ 'ਤੇ ਸਰੀਰ ਲੱਗ ਜਾਏ, ਕਿੰਨੇ ਪੈਸੇ ਲੱਗ ਜਾਂਦੇ ਨੇ। ਔਰ ਇਹ ਵੈਂਟੀਲੇਸ਼ਨ ਇੱਕ ਦਿਨ ਜਿਹੜਾ ਸਾਹ ਖਰਾਬ ਹੋਇਆ ਉਹਨੂੰ ਸੁਧਾਰਦੀ ਜਾਂ ਸਟੋਰ ਕੁਛ ਨਹੀਂ ਕਰਦੀ, ਸਰੀਰ ਦੇ ਅੰਦਰ ਹਵਾ ਨੂੰ ਯੋਗ ਢੰਗ ਨਾਲ ਫੇਫੜਿਆਂ 'ਚ ਕੈਪੇਬਿਲਿਟੀ ਤਿਆਰ ਕਰਦੀ ਹੈ, ਹੋਰ ਕੁਝ ਨਹੀਂ ਕਰਦੀ। ਅਤੇ ਜਿਸ ਰੱਬ ਨੇ ਤੇਰੇ ਅੰਦਰ ਕੈਪੇਬਿਲਿਟੀ ਵੀ ਦਿੱਤੀ ਹੈ, ਫਿਰ ਉਹਦੀ ਅਡਾਪਟੇਬਿਲਟੀ ਵੀ ਦਿੱਤੀ ਹੈ, ਫਿਰ ਉਹਨੂੰ ਡਿਜ਼ਰਵ ਕਰਨ ਦੀ ਕੁਆਲਿਟੀ ਵੀ ਦਿੱਤੀ ਹੈ। ਔਰ ਜਦੋਂ ਅਸੀਂ ਕਿਸੇ ਗੁਣ ਨੂੰ ਗ੍ਰਹਿਣ ਕਰਨ ਦੀ ਸਮਰੱਥਾ ਪੈਦਾ ਕਰਦੇ ਹਾਂ ਤਾਂ ਉਸਤਾਦ ਲੋਕਾਂ ਨੂੰ ਮੁਸੀਬਤ ਨਾਲ ਜੂਝਣ ਲਈ ਸਾਧਨ ਦੇਣ ਦੀ ਅਕਲ ਵੀ ਆਉਂਦੀ ਹੈ, ਉਹਦੀ ਸਰਦਾਰੀ ਪੱਕਦੀ ਹੈ, ਉਹਦੀ ਐਕਸਪਰਟੇਸ਼ਨ ਪੱਕਦੀ ਹੈ। ਜਿਵੇਂ ਕਿਹਾ ਜਾਂਦਾ ਫਲਾਣਾ ਡਾਕਟਰ ਫਲਾਣੇ ਦਾ ਬੜਾ ਮਾਹਰ ਹੈ, ਵੀ ਉੱਥੋਂ ਓਪਰੇਸ਼ਨ ਕਰਾਓ, ਅਤੇ ਉਹ ਜਿਵੇਂ ਡਾਕਟਰ ਵਾਂਡਰ ਨੇ ਹਾਰਟ ਦੇ ਸਭ ਤੋਂ ਸੁਪਰ ਮੇਡ ਨੇ, ਅਤੇ ਦਿਨ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਓਪਰੇਸ਼ਨ ਕਰ ਦਿੰਦੇ ਨੇ ਉਹਨਾਂ ਲਈ, ਬਸ ਐਂ ਐਂ ਜਿਵੇਂ ਗੱਡੀ ਦੇ ਨਟ ਖੋਲ੍ਹੇ ਅਤੇ ਫਿਰ ਲੈ ਕਸ 'ਤੇ, ਹੁਣ ਉਹਨਾਂ ਦੀ ਪ੍ਰੈਕਟਿਸ ਹੋ ਗਈ ਹੈ। ਜੇ ਕੋਲ ਉਹਨਾਂ ਦੇ ਜਾ ਕੇ ਓਪਰੇਸ਼ਨ ਕਰਵਾਉਣ ਵਾਲੇ ਹੋਏ ਤਾਂ ਹੀ ਹੋਇਆ। ਇਸੇ ਤਰ੍ਹਾਂ ਟੀਚਰਸ ਨੇ, ਜਿਹਦੇ ਅੰਦਰ ਇਹ ਭਾਵਨਾ ਬਣ ਜਾਂਦੀ ਹੈ ਉਹਦੇ ਕੋਲ ਸਿੱਖਣ ਵਾਲੇ ਆਉਂਦੇ ਨੇ, ਉਹਨੂੰ ਵੀ ਨਵੇਂ ਗੁਣ ਸਿਖਾਉਂਦੇ ਨੇ। ਇਸੇ ਲਈ ਸਾਡਾ ਮੋਟੋ ਸੀ ਵੱਡਿਆਂ ਤੋਂ ਸਿੱਖਣਾ ਛੋਟਿਆਂ ਨੂੰ ਸਿਖਾਉਣਾ, ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਦੇ ਵਿੱਚ ਪਿਆਰ ਪੈਦਾ ਕਰਨਾ। ਤਾਂ ਦੋਨਾਂ ਦੇ ਕਨੈਕਸ਼ਨ ਵਿੱਚੋਂ ਜੈਸਾ ਪਿਆਰ ਕਰੋਗੇ ਵੈਸਾ ਸਤਿਕਾਰ ਪਾਓਗੇ। ਤਾਂ ਇਹ ਮਹਾਂਪੁਰਖ ਸ਼ਖਸੀਅਤ ਜਿਹੜੀ ਹੈ ਜਿਹਨੂੰ ਗੁਰੂ ਸਾਹਿਬ ਜੀ ਸ਼ਬਦ ਦਾ ਸਿਧਾਨ ਦਿੰਦੇ ਨੇ, ਇਹਦੇ ਅੰਦਰ ਜੋੜ ਜਿਹੜਾ ਏ ਧਰਤੀ ਦੀ ਫਰਟੈਲਿਟੀ, ਪਾਣੀ ਦਾ ਬੀਂਗ ਸੈਂਸ ਜੀਣਾ, ਅਤੇ ਹਵਾ ਦੇ ਨਾਲ ਗੁਰੂ ਸ਼ਬਦ ਦਾ ਉਚਾਰਨ ਹੋਣਾ। ਕਿਉਂਕਿ ਜਿਹੜੇ ਤੁਹਾਡੇ ਜਿਹੜੇ ਸਾਇੰਸ ਨਾਲ ਜੁੜੇ ਹੋਣਗੇ ਉਹਨਾਂ ਨੂੰ ਪਤਾ ਕਿ ਜਿਹੜਾ ਬੋਲ ਹੈ ਵੈਕਿਊਮ 'ਚ ਨਹੀਂ ਚੱਲਦਾ, ਇਹਦੇ ਵਾਸਤੇ ਮੀਡੀਅਮ ਚਾਹੀਦਾ। ਜਿਵੇਂ ਇਹ ਹਵਾ ਜਿਹੜੀ ਹੈ ਇਹਦਾ ਮਾਧਿਅਮ ਹੈ, ਔਰ ਇਹ ਜਿਹੜਾ ਮਾਈਕਰੋਫੋਨ ਤੋਂ ਲੈ ਕੇ ਜਿੰਨਾ ਸਾਰਾ ਢਾਂਚਾ ਇਸੇ ਦੇ ਵਿੱਚੋਂ ਅਗਾਂਹ ਵਧੀ ਖੋਜ ਹੈ। ਤਾਂ ਇੱਕ ਇੱਕ ਖੋਜ ਕੁਦਰਤ ਵਿੱਚੋਂ ਕਰਦੇ ਹਾਂ। ਅੱਜ ਅਸੀਂ ਕਹਿੰਦੇ ਹਾਂ ਇੰਨੇ ਐਡਵਾਂਸ ਹੋ ਗਏ ਹਾਂ, ਪਰ ਘਰਾਂ ਪਰਿਵਾਰਾਂ 'ਚ ਕਿਸ ਤਰ੍ਹਾਂ ਦੇ ਹਾਂ ਇਹ ਅਸੀਂ ਖੁਦ ਜਾਣਦੇ ਹੋਵਾਂਗੇ। ਬੜੇ ਓਨਰਸ ਵਿੱਚ ਮੈਨੂੰ ਇੱਕ ਵਾਰ ਨਵੇਂ ਹੀ ਰਿਕਰੂਟਿੰਗ ਸੀ ਜਾਣ ਦਾ ਮੌਕਾ ਮਿਲਿਆ, ਮੈਂ ਉਹਨਾਂ ਨੂੰ ਰਿਕੁਐਸਟ ਕਰਦਿਆਂ ਜਦੋਂ ਬੇਨਤੀ ਕੀਤੀ, ਮੈਂ ਕਿਹਾ ਨਿੱਕੇ ਹੁੰਦੇ ਹਾਂ ਤੁਸੀਂ ਆਪਣੇ ਮਾਂ ਬਾਪ ਨੂੰ ਵਿਸ਼ ਕਰਦੇ ਸੋ, ਜੇ ਸਮਝ ਨਹੀਂ ਤਾਂ 8-9 ਸਾਲ ਤੋਂ ਹੇਠਲੇ ਬੱਚੇ ਨੂੰ ਵੇਖੋਗੇ, ਉਹ ਸਵੇਰੇ ਵੀ ਮਾਂ ਬਾਪ ਨੂੰ ਵਿਸ਼ ਕਰਕੇ ਜਾਂਦਾ, ਸ਼ਾਮ ਨੂੰ ਆ ਕੇ ਵੀ ਕਰਦਾ। ਅਤੇ ਮੈਂ ਕਿਹਾ ਜਿੰਨੇ ਅੱਜ ਤੁਸੀਂ ਆਏ ਹੋ ਸੱਚੀ ਸੱਚੀ ਦੱਸੋ ਵੀ ਕਿਹੜੇ ਮਾਂ ਬਾਪ ਨੂੰ ਸਤਿ ਸ਼੍ਰੀ ਅਕਾਲ ਜਾਂ ਗੁੱਡ ਮੋਰਨਿੰਗ ਜਾਂ ਵਾਹਿਗੁਰੂ ਜੀ ਕਾ ਖਾਲਸਾ ਕਰਕੇ ਆਏ ਹੋ। ਸਭ ਕੋਲ ਸਵਾਏ ਸਮਾਈਲਿੰਗ ਕੁਝ ਨਹੀਂ ਸੀ। ਮੈਂ ਕਿਹਾ ਕੀ ਕਾਰਨ ਹੋਇਆ, 10 ਸਾਲ ਤੋਂ ਪਹਿਲੇ ਤੇ ਰਿਗਾਰਡ ਸੀ, 10 ਸਾਲ ਤੋਂ ਬਾਅਦ ਰਿਗਾਰਡ ਭੁੱਲਦੇ ਗਏ। ਮੈਂ ਕਿਹਾ ਕਾਰਨ ਕੀ ਹੋਇਆ ਕਿ ਅਗਲੀ ਪੀੜ੍ਹੀ ਵੱਲ ਗੌਰ ਕਰਨੀ ਸ਼ੁਰੂ ਕਰ ਦਿੱਤੀ ਕਿ ਮੇਰੇ ਗਾਂ ਬੱਚੇ ਜੰਮਣਗੇ ਉਹਦੇ ਲਈ ਮੈਨੂੰ ਨੌਕਰੀ ਚਾਹੀਦੀ ਆ, ਮੇਰੇ ਜਿਹੜਾ ਪਾਰਟਨਰ ਹੈ ਉਹਨੂੰ ਵੀ ਨੌਕਰੀ ਚਾਹੀਦੀ ਹੈ, ਜੇ ਦੋਨਾਂ ਦੀ ਨੌਕਰੀ ਨਾ ਹੋਈ ਤਾਂ ਘਰ ਦਾ ਕੰਮ ਹੀ ਨਹੀਂ ਚੱਲਣਾ। ਅਤੇ ਮੈਂ ਕਿਹਾ ਕਦੇ ਇਹ ਵੇਖਿਆ ਵੀ ਤੁਹਾਡੇ ਮਾਂ ਬਾਪ ਨੇ ਜਦੋਂ ਤੁਹਾਡਾ ਕੰਮ ਚਲਾਇਆ ਸੀ ਉਦੋਂ ਕਿਵੇਂ ਚੱਲਿਆ ਸੀ? ਤਾਂ ਜਿਸ ਵੇਲੇ ਮਨੀ ਹੈ ਹੀ ਨਹੀਂ ਸੀ, ਲੈਣ ਦੇਣ ਹੀ ਸਿਰਫ ਭਾਂਡਿਆਂ ਢਾਂਚਿਆਂ ਦਾ ਹੀ ਹੁੰਦਾ ਸੀ, ਲੈਣ ਦੇਣ ਹੀ ਜਿਹੜਾ ਫਸਲਾਂ ਵਗੈਰਾ ਦਾ ਹੁੰਦਾ ਸੀ, ਇੱਥੋਂ ਚੁੱਕੀ ਉੱਧਰ, ਉੱਧਰੋਂ ਚੁੱਕੀ ਉੱਧਰ, ਹੁੰਦੀ ਇਹੀ ਕੁਛ, ਬੈਂਕਿੰਗ ਪ੍ਰਣਾਲੀ ਅੱਜ ਇਹੀ ਕੁਝ ਹੀ ਹੈ। ਬਸ ਕੀ ਹੈ ਕਿ ਦਿਮਾਗ ਦੀ ਟੈਕਨੀਕ ਨਿਕਲਣ ਕਰਕੇ ਸਮਾਜ ਦੀ ਟੈਕਨੀਕ ਨਿਕਲ ਗਈ ਹੈ। ਤਾਂ ਜੇ ਅੱਜ ਇਸ ਨੂੰ ਦੁਬਾਰਾ ਫਿਰ ਵੇਖਣਾ ਚਾਹੁੰਦੇ ਹਾਂ ਤਾਂ ਹਵਾ, ਪਾਣੀ, ਖੁਰਾਕ ਤਿੰਨਾਂ ਦੇ ਉੱਪਰ ਧਿਆਨ ਦੇਣਾ ਹੋਏਗਾ, ਫਿਰ ਰੋਟੀ, ਕੱਪੜਾ, ਮਕਾਨ ਤਿੰਨਾਂ 'ਤੇ ਧਿਆਨ ਦੇਣਾ ਹੋਏਗਾ, ਫਿਰ ਸਰੀਰ, ਕਰੈਕਟਰ, ਸੋਲ ਇਹਦੇ 'ਤੇ ਧਿਆਨ ਦੇਣਾ ਹੋਏਗਾ। ਤਾਂ ਤਿੰਨੇ ਹੀ ਸਾਧਨ ਨੇ ਜਿਹੜੇ ਦੁਨੀਆਂ ਨੂੰ ਰੂਹੇ ਰਵਾਂ ਬਣਾ ਦਿੰਦੇ ਨੇ, ਔਰ ਤਿੰਨੇ ਹੀ ਜ਼ਹਿਰ ਦਾ ਰੂਪ ਵੀ ਬਣਾ ਦਿੰਦੇ ਨੇ। ਪਾਣੀ ਪੋਲਿਊਟ ਹੋਇਆ,
ਖਰਾਜ ਸਾਡੀ ਖੁਰਾਕ ਪੋਲਿਊਟ ਹੋਈ, ਹਵਾ ਦਾ ਕੀ ਬਣਾ ਲਿਆ ਇਹ ਅਸੀਂ ਖੁਦ ਜਾਣਦੇ ਹਾਂ। ਇਸੇ ਤਰ੍ਹਾਂ ਨਾਲ ਸਮਾਜ ਵਿੱਚ ਤੁਸੀਂ ਵੇਖਦੇ ਹੋ ਰੋਟੀ ਕੱਪੜਾ ਮਕਾਨ ਪੋਲਿਊਟ ਹੋਇਆ, ਜੰਕ ਫੂਡ 'ਤੇ ਜਾ ਕੇ ਕੀ ਹਾਲਾਤ ਹੋ ਗਏ ਨੇ, ਕਿੰਨੀਆਂ ਬਿਮਾਰੀਆਂ ਸਾਡੇ ਉੱਤੇ ਆ ਟੁੱਕੀਆਂ ਨੇ, ਸਰੀਰ ਕਰੈਕਟਰ ਸੋਲ ਟੁੱਟ ਗਈ। ਅੱਜ ਸਾਨੂੰ ਸਮਝ ਹੀ ਨਹੀਂ ਆਉਂਦਾ, ਜਪਜੀ ਸਾਹਿਬ ਪੜ੍ਹਦੇ ਹਾਂ ਵੀ ਖੁਸ਼ੀ ਚਿਹਰੇ 'ਤੇ ਨਜ਼ਰ ਹੀ ਨਹੀਂ ਆਉਂਦੀ ਹੁੰਦੀ। ਕਿਸੇ ਵੇਲੇ ਕਿਹਾ ਜਾਂਦਾ ਸੀ ਪੰਜਾਬੀਆਂ ਦੇ ਜੁੱਸੇ, ਪੰਜਾਬੀਆਂ ਦੀ ਬੋਲੀ ਇਹੋ ਜਿਹੀ ਅਟਰੈਕਟਿਵ ਹੈ ਕਿ ਜਿੱਥੇ ਜਾਂਦੇ ਨੇ ਉੱਥੇ ਹੀ ਦੋਸਤੀ ਪਾ ਲੈਂਦੇ ਨੇ, ਅਤੇ ਅੱਜ ਜਦੋਂ ਘਰਾਂ ਦੇ ਵਿੱਚ ਵੇਖਦੇ ਹਾਂ ਦੁਖਾਂਤ ਸਾਡੇ ਸਾਹਮਣੇ ਨਜ਼ਰ ਆਉਂਦੇ ਨੇ, ਜਦੋਂ ਪੰਜਾਬ ਨੂੰ ਵੇਖਦੇ ਹਾਂ ਦੁਖਾਂਤ ਸਾਡੇ ਸਾਹਮਣੇ ਨਜ਼ਰ ਆਉਂਦੇ ਨੇ, ਮੈਂ ਸਮਝਣਾ ਸਾਡੇ ਬਾਪੂ ਨੇ ਸਾਡੇ 'ਤੇ ਇੱਕੋ ਇੱਕ ਮਿਹਰਬਾਨੀ ਕੀਤੀ ਕਿ ਜੋ ਕੁਝ ਸੁਣਦੇ ਹਾਂ ਤੈਨੂੰ ਚੰਗਾ ਲੱਗਦਾ ਉਸ ਨੂੰ ਗ੍ਰਹਿਣ ਕਰਨ ਦੀ ਇੱਛਾ ਧਾਰਨ ਕਰ, ਜੋ ਕੁਝ ਕਰਦੇ ਹਾਂ ਤੈਨੂੰ ਸ਼ਰਮ ਮਹਿਸੂਸ ਹੁੰਦੀ ਹੈ ਉਹਦੇ ਤੋਂ ਆਪਣੇ ਆਪ ਨੂੰ ਬਚਾਉਣ ਦਾ ਯਤਨ ਕਰ, ਕਿਉਂਕਿ ਤੇਰਾ ਆਪਣਾ ਆਪਾ ਸੁੱਖ ਲਈ ਯਤਨਸ਼ੀਲ ਹੈ। ਤੂੰ ਸੋਚਦਾ ਕਿ ਮੇਰੇ ਯਤਨ ਮੇਰੇ ਲਈ ਫਾਇਦੇਮੰਦ ਹਨ, ਦੂਜੇ ਦੇ ਯਤਨ ਦੂਜੇ ਲਈ ਫਾਇਦੇਮੰਦ ਹੋਣਗੇ, ਫਿਰ ਮੇਰੇ ਯਤਨ ਕਿਸੇ ਦੂਜੇ ਦੇ ਯਤਨ ਨੂੰ ਨੁਕਸਾਨ ਦੇਣ ਮੈਨੂੰ ਕਿੰਨੇ ਚੰਗੇ ਲੱਗਣਗੇ, ਕਿਉਂਕਿ ਮੇਰੀ ਜ਼ਿੰਦਗੀ ਦਾ ਤਜਰਬਾ ਹੈ ਕਿ ਜਿਹੜਾ ਮੇਰੀ ਜ਼ਿੰਦਗੀ ਦੇ ਅੰਦਰ ਡਿਪਰੈਸ਼ਨ ਦੇ ਰਿਹਾ ਮੈਨੂੰ ਚੰਗਾ ਨਹੀਂ ਲੱਗਦਾ, ਉਹ ਭਾਵੇਂ ਮੇਰਾ ਪਾਪਾ ਹੋਵੇ ਅਤੇ ਭਾਵੇਂ ਮੇਰੀ ਮਾਂ ਹੋਵੇ, ਅਤੇ ਜਦੋਂ ਮੈਨੂੰ ਕਿਸੇ ਦੀ ਇੰਟਰਪ੍ਰੀਟੇਸ਼ਨ ਚੰਗੀ ਨਹੀਂ ਲੱਗਦੀ ਦੂਜੇ ਨੂੰ ਮੇਰੀ ਚੰਗੀ ਲੱਗੇਗੀ? ਜੇ ਐਸਾ ਨਹੀਂ ਫਿਰ ਮੈਂ ਐਸਾ ਕਿਉਂ ਕਰਦਾ ਕਿ ਜਿਹਦੇ ਨਾਲ ਕਿਸੇ ਦੂਜੇ ਦਾ ਦਿਲ ਦੁਖੇ? ਤਾਂ ਮੈਂ ਉਸ ਕਰਨ ਤੋਂ ਗੁਰੇਜ਼ ਕਰਾਂ ਜਿਹਦੇ ਕਰਨ ਨਾਲ ਮੈਨੂੰ ਖੁਸ਼ੀ ਮਿਲਦੀ ਹੈ, ਉਹਦੇ ਨਾਲ ਦੂਜੇ ਨੂੰ ਖੁਸ਼ੀ ਕਿੰਨੀ ਕੁ ਮਿਲਦੀ ਹੈ ਉਹਦੇ ਚਿਹਰੇ ਤੋਂ ਸਮਝ ਆ ਜਾਂਦੀ ਹੈ, ਉਹਦੇ ਬੋਲਾਂ ਤੋਂ ਸਮਝ ਆ ਜਾਂਦੀ ਹੈ। ਪੁਰਾਣੇ ਸਾਡੇ ਬਾਪੂ ਆਉਂਦੇ ਸਨ ਜਾਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ, ਤਾਂ ਜਿਹੜਾ ਵਾਹ ਪਿਆ ਸੀ ਉਹ ਸਾਡੀ ਪ੍ਰੈਕਟੀਕਲ ਸਕਿੱਲ ਸੀ, ਉਹ ਸਾਡੀ ਟੈਕਨੀਕ ਸੀ। ਇਸੇ ਨੂੰ ਕਿਹਾ ਜਾਂਦਾ ਸੀ ਸਹਿਸ ਗੁਣਾ ਵਿੱਦਿਆ ਵਧੇ ਪੁਨਾ ਪੁਨਾ ਅਭਿਆਸ, ਰਸ ਨਾਗਰੈ ਨਿਸ ਦਿਨ ਵਸੈ ਜਿਉਂ ਜਲ ਨੀਚੇ ਵਾਸ, ਕਿ ਇਹ ਜ਼ੁਬਾਨ 'ਤੇ ਉਵੇਂ ਉਵੇਂ ਵਸਦੇ ਜਿਵੇਂ ਪਾਣੀ ਹੇਠਾਂ ਨੂੰ ਵਹਿੰਦਾ ਜਾਂਦਾ। ਇਸੇ ਤਰ੍ਹਾਂ ਨਾਲ ਜਦੋਂ ਅਸੀਂ ਵਿੱਦਿਆ ਨੂੰ ਸਿੱਖਦੇ ਹਾਂ, ਅਸੀਂ ਵਿੱਦਿਆ ਨੂੰ ਅੱਜ ਨਾ ਬੁੱਕਸ ਨਾਲ ਜਾਮ ਕਰਕੇ ਰੱਖ ਲਿਆ, ਔਰ ਇਸ ਸਾਡੇ ਹਾਲਾਤ ਨੇ ਹੀ ਸਾਨੂੰ ਕੰਕਰੀਟਡ ਬਣਾ ਦਿੱਤਾ। ਵਿੱਦਿਆ ਹਮੇਸ਼ਾ ਅਤੀਤ ਦਾ ਇਤਿਹਾਸ ਕਿਤਾਬਾਂ ਵਿੱਚ ਸੁਭਾਏਮਾਨ ਹੈ, ਵਰਤਮਾਨ ਦੇ ਵਾਇਰਸ ਸਾਡੇ ਕੋਲ ਨੇ। ਅਗਰ ਉਸ ਅਤੀਤ ਨੂੰ ਮਿਹਨਤ ਕਰਕੇ ਇਸ ਵਰਤਮਾਨ 'ਚ ਤੁਸੀਂ ਅਪਲਾਈ ਕਰਕੇ ਦੇਖੋਗੇ ਤਾਂ ਤੁਹਾਨੂੰ ਫਿਊਚਰ ਵਿੱਚ ਚੰਗੇ ਦੇ ਸਰਚ ਸਕਾਲਰ ਵੀ ਬਣਾ ਕੇ ਵੇਖਿਆ ਜਾਏਗਾ, ਕਿਉਂਕਿ ਤਜ਼ਰਬੇ ਹਮੇਸ਼ਾ ਸੱਚਾਈ ਦਾ ਰੂਪ ਹੁੰਦੇ ਨੇ, ਵਰਤਮਾਨ ਨੂੰ ਕਬੂਲਣ ਦੇ ਹੁੰਦੇ ਨੇ। ਗੁਰੂ ਕਿਰਪਾ ਕਰੇ ਮਹਾਂਪੁਰਖਾਂ ਦੁਆਰਾ ਕੀਤੇ ਹੋਏ ਇਹ ਯਤਨ ਜਿਹਦੇ ਰਾਹੀਂ, ਕਿਉਂਕਿ ਮਹਾਂਪੁਰਖ ਇੱਕ ਸੰਸਥਾਗਤ ਕਰਮ ਕਰਦੇ ਹੁੰਦੇ ਨੇ, ਇਸੇ ਤਰ੍ਹਾਂ ਸਾਡਾ ਸਰੀਰ ਇੱਕ ਸੰਸਥਾਗਤ ਕਰਮ ਕਰਦਾ ਹੈ, ਔਰ ਪੂਰਾ ਪੰਜਾਬ ਇੱਕ ਸੰਸਥਾਗਤ ਕਰਮ ਕਰੇ, ਇਹਦੇ ਲਈ ਬਹੁਤ ਕੁਝ ਕਰਨਾ ਹਜੇ ਬਾਕੀ ਹੈ। ਪਰ ਇੱਕ ਗੱਲ ਸੱਚ ਜਾਣੋ, ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਜੀ ਸਾਡੇ ਗੁਰੂ ਸਾਹਿਬਾਨ, ਸਾਡੀ ਉਹ ਲੜੀ ਨੂੰ ਪਰੋਣ ਵਾਲੇ, ਮੋਤੀਆਂ ਨੂੰ ਪਰੋਣ ਵਾਲੇ ਧਾਗਾ ਹਨ। ਸੂਤ ਏਕ ਮਨ ਸਤ ਸਹੰਸ ਜੈਤੇ ਜੈਸੇ ਓਤ ਪੋਤ ਪ੍ਰਭ ਸੋਈ, ਕਿ ਜਿਵੇਂ ਧਾਗਾ ਇੱਕ ਹੋਵੇ ਸੌ ਮਣਕੇ ਮਾਲਾ ਬਣ ਜਾਂਦੇ ਨੇ, ਬਸ ਇਸੇ ਤਰ੍ਹਾਂ ਨਾਲ ਸਾਰਿਆਂ ਅੰਦਰ ਮੇਰਾ ਬਾਪੂ ਬੈਠਾ, ਮੇਰਾ ਗੁਰੂ ਨਾਨਕ ਬੈਠਾ, ਕਿਸੇ ਜਗ੍ਹਾ 'ਤੇ ਬੈਠਾ ਹਜੇ ਉਹ ਇੰਨੀ ਕੁ ਸ਼ਰਧਾ ਦਿੰਦਾ ਕਿ ਉਹਦੇ ਕੋਲ ਇੰਨੀ ਕੁ ਕੁਆਲਿਟੀ ਕਿ ਸਿਰ 'ਤੇ ਕੇਸ ਰੱਖ ਲਏ ਨਾ ਵੀ ਰੱਖੇ, ਚਿਹਰੇ 'ਤੇ ਦਾੜੀ ਰੱਖੀ ਨਾ ਵੀ ਰੱਖੀ, ਪਰ ਉਹ ਜਦੋਂ ਇਹ ਸੋਚੇਗਾ ਕਿ ਮੈਂ ਕਟਾ ਕਟਾ ਕੇ ਵੇਖ ਲਿਆ ਇਹ ਵੱਧੀ ਆ ਰਹੀ ਹੈ, ਜਿੰਨੀ ਕੁ ਰੱਬ ਨੇ ਦੇਣੀ ਆ 4 ਇੰਚ ਦੀ, 5 ਇੰਚ ਦੀ, 6 ਇੰਚ ਦੀ, 8 ਇੰਚ ਦੀ, ਜਦੋਂ ਉਹ ਆ ਗਈ ਉੱਥੇ ਰੁਕ ਜਾਣੀ ਆ, ਕਹਿੰਦਾ ਕਾਹਨੂੰ ਪੰਗਾ ਲੈਣਾ, ਤਾਂ ਉਹ ਉਹਦੀ ਇੰਪਰੂਵਮੈਂਟ ਹੈ, ਉਹਦੀ ਪ੍ਰੋਗਰੈਸ ਹੈ, ਉਹਦਾ ਅਗਾਂਹ ਵਧਣਾ ਹੈ। ਪ੍ਰੋਗਰੈਸਿਵ ਸੈਂਸ ਜਿਹੜੀ ਹੈ, ਮੋਟੀਵੇਸ਼ਨ ਦੇ ਢੰਗ ਜਿਹੜੇ ਨੇ ਇਸ ਤਰ੍ਹਾਂ ਨਾਲ ਸਿੱਖੇ ਜਾਂਦੇ ਨੇ ਕਿ ਇਹਦੇ ਚਿਹਰੇ 'ਤੇ ਦਾੜਾ, ਇਹਨੂੰ ਦੁੱਖ ਨਹੀਂ ਦਿੰਦਾ, ਮੈਨੂੰ ਕਾਹਨੂੰ ਦੁੱਖ ਦਊਗਾ। ਤਾਂ ਇਹ ਹੈ ਕਿ ਅਸੀਂ ਅੰਦਰੋਂ ਮੈਂਟੈਲਿਟੀ ਨੂੰ ਪੈਦਾ ਕਰਨਾ, ਆਪਣੀ ਮਾਨਸਿਕਤਾ ਨੂੰ ਪੈਦਾ ਕਰਨਾ, ਜਦੋਂ ਇਉਂ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਸਾਨੂੰ ਸਮਝ ਆਏਗੀ ਕਿ ਇਹ ਸਤਸੰਗਤ ਕਲਾਸ ਵਿੱਚ ਅਸੀਂ ਕੋਈ ਪਹਿਲੀ 'ਚ ਬੈਠਣ ਵਾਲੇ ਹਾਂ, ਕੋਈ ਦੂਜੀ 'ਚ ਬੈਠਣ ਵਾਲੇ ਹਾਂ, ਕੋਈ ਤੀਜੀ 'ਚ ਬੈਠਣ ਵਾਲੇ ਹਾਂ, ਕੋਈ ਪੋਸਟ ਗ੍ਰੈਜੂਏਟਡ ਹੋਵਾਂਗੇ ਅਤੇ ਕੋਈ ਡਾਕਟਰੇਟ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਿਨ੍ਹਾਂ ਸਾਸ ਗ੍ਰਾਸ ਨਾ ਵੀਸਰੈ ਹਰ ਨਾਮਾ ਮਨਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਇਸੇ ਲਈ ਕਿਹਾ ਜਾਂਦਾ ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲੱਭ ਦੋਏ। ਇਸ ਦੁਰਲੱਭਤਾ ਦੀ ਘੜੀਆਂ ਵਿੱਚੋਂ ਜਿੰਨਾ ਕੁ ਸਮਾਂ ਦਾਸ ਨੂੰ ਪ੍ਰਾਪਤ ਹੋਇਆ, ਰੱਬ ਵਰਗੀਆਂ ਸੰਗਤਾਂ ਆਪ ਜੀ ਨੇ ਆਸੀਸ ਦੇ ਕੇ
ਜੋ ਸ਼ਬਦ ਇਸ ਨਾਮਾਣੀ ਨਾਚੀ ਜ਼ੁਬਾਨ ਤੋਂ ਕਢਵਾਏ, ਜਿਹੜਾ ਕੁਝ ਗੁਰੂ ਸ਼ਬਦ ਦੇ ਸਿਧਾਂਤ ਅਨੁਸਾਰ ਹੈ ਉਹਨੂੰ ਗੁਰੂ ਕੀ ਬਖਸ਼ਿਸ਼ ਜਾਣ ਕੇ ਧਾਰਨ ਕਰ ਲੈਣਾ। ਜੋ ਸ਼ਬਦ ਖੱਬੇ ਸੱਜੇ ਨਿਕਲ ਗਏ ਹੋਣ, ਅਣਜਾਣ ਜਿਹ ਬਰਾ ਗੁਨਾਹ ਜਾਣਦਿਆਂ ਨਾ ਚਿਤਾਰਨਾ, ਅਸੀਸ ਬਖਸ਼ਣੀ। ਰਹਿੰਦਾ ਜ਼ਿੰਦਗੀ ਦਾ ਸਮਾਂ ਇਸੇ ਤਰ੍ਹਾਂ ਗੁਰੂ ਸ਼ਬਦ ਦੀ ਰੋਸ਼ਨੀ ਦੇ ਅੰਦਰ ਬਤੀਤ ਹੁੰਦਾ ਰਹੇ, ਜਿਸ ਕਰਕੇ ਆਪ ਰੱਬ ਵਰਗੀਆਂ ਸੰਗਤਾਂ ਦੀਆਂ ਅਸੀਸਾਂ ਹਾਸਲ ਹੁੰਦੀਆਂ ਰਹਿਣ। ਭੁੱਲ ਚੁੱਕ ਦੀ ਖਿਮਾ ਕਰਨੀ, ਆਦੋ ਸਹਿਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਸੰਤ ਬਾਬਾ ਗੁਰਮੀਤ ਸਿੰਘ ਜੀ, ਖੋਸਾ ਕੋਟਲਾ, ਜ਼ਿਲ੍ਹਾ ਮੋਗਾ ਵਾਲੇ, ਜਿਨ੍ਹਾਂ ਪਾਸੋਂ ਆਪ ਜੀ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ ਬੜੇ ਪਿਆਰ ਵਿੱਚ ਸਰਵਣ ਕੀਤਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ 10 ਜਾਮਿਆਂ ਦੇ ਅੰਦਰ 239 ਸਾਲ ਦਾ ਲੰਮੇਰਾ ਸਮਾਂ ਲਾ ਕੇ ਸਾਡੀ ਅਘਾੜਤ ਘੜੀ ਸਾਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਕਿ ਜਿਹੜਾ ਸਿੱਖ ਸੀ ਉਹਨੂੰ ਸਿੱਖਿਆ ਦੇ ਕੇ ਅਕਾਲ ਪੁਰਖ ਵਿੱਚ ਅਭੇਦ ਕਰ ਦਿੱਤਾ। ਔਰ ਸਾਧ ਸੰਗਤ, ਅੱਜ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਸ਼ਬਦ ਗੁਰੂ ਸੁਰਤ ਧੁਨ ਚੇਲਾ ਕਿਹਾ, ਉਹ ਸ਼ਬਦ ਗੁਰੂ ਦੇ ਰੂਪ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਜੀਵਨ ਦੀ ਅਗਵਾਈ ਕਰ ਰਹੇ ਨੇ ਔਰ ਸਾਨੂੰ ਆਤਮ